का खालसा वाहिगुरु जी की फतेह। शतर चबर तख्तां दे मालक गुरता गद्दी ते सुभाईमान हाजर नाजर जोत सतगुरु साहिब श्री गुरु ग्रंथ साहिब दियां दी पावन हजूरी दा आप जी आनंद माण रहे हो। बड़े ही प्रेम सहित दूरों नेड़ियों चल करके सतगुरां दे पावन जीवन की कथा नूं सुणदे हो। कल शाम दे दीवाना विच विस्थार सहित आप जिया ने सरवण किया गुरु तेग बहादुर साहब महाराज पटने की पावन धरती से बैठ के संगत की बेनती सुन के इथों का इतिहास सुना रहे। कंस मारन तो बाद कृष्ण जी और जरा संघ के सतारा जंग होए। सतारा दे विच ही कृष्ण बुरी तरह फेल होया ते हारिया। हुण पांडवां ने भी एक खेते उत्ते राज कीता, उन्हां दा राजा युधिष्ठिर है। कृष्ण नूं भगवान उन्हां ने मन्निया कोल बुला के द्वारकापुरी विच गल कीती, तुहाडा ते साडा दोनां दा इक्को ही दुश्मन है बादशाह जरासंध, जो किसी भी अज्ञात बंदे को मारिया मर नहीं सकता, एक तरह का साधु है। कृष्ण जी कहते मैं भी बदला लेना। आखिरकार एक धोखे की ब्योतबंदी बनाई गई, सामने जाके कोई लड़ नहीं सकता, भावी लखा फौजा हो ना जुड़त सी कृष्ण जी के ना भीम दे ना अर्जुन दे भावे किन्ने भी बली इतिहास ने उन्होंने लिखे है, पर बब्बर शेर के सामने नहीं सी खड़ते। हुण ब्योत बंदी घड़ी गई, पिठ उत्ते वार करके मारो। ब्राह्मणा का वेश बनाया है, मगध देश बिहार में चले ने, लोगों दियां अखां दे विच भगवान कहाउण वाले घट्टा पाउंदे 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 गंगा के किनारे पहुंच गए। इथे आके छतरिया वाला रूप बनाया, साधुआं वाला मोढ़े च धंक बाण पाए। हुण इन्नी जुरत कृष्ण दी नहीं, वह जरा संघ के दरवाजे विच सीधे राह आवे कित्थों आ सकदा है। एक मंत्रा दे नाल चलण वाला चक्कर है जो दुश्मन का सिर अपने आप ही ला दिंदा है। रस्ते विच एक घंटा लगिया होया है, दुश्मन की पछाण करके मंत्र शक्ति दे नाल वह गूंज उठदा है। के कह लो जरासंध दे राज विच हवा भी पुछ के जाती है। दात चलाया, माया दिती, रात नूं किले दे कोल पहुंचे ने, रातों रात पौड़ी ला के किसे ना किसे तरीके द्वारा किले विच प्रवेश होए भीम अर्जन अते कृष्ण, जिन्हां नूं लोक भगवान कहिंदे ने। उन्होंने भी दुश्मन को मारन के वास्ते छल वल किए। आप नहीं कहते इतिहास पढ़ के वेखो राम जी का, जे शूद्र संदूक नु मारिया तो धोखा करके मारिया, जे रावण जी नु मारिया जी शब्द वरते है रावण जी महान ज्ञाता वेदा का विद्वान, ओनू मारन वास्ते भी राम जी ने छल किया कपट किया। हुण कृष्ण जी छल करके मार निकले, धोखे नाल बंदा किसी को भी मार सकता, कोई वड्डी गल नहीं। आओ फिर उसे कथा दे विच लैके चलीए, सुर इस लड़ी नाल अगे वधीए। सुरतियां बिरतियां नूं टकाओ, पटने की पावन धरती करो रसना पवित्र, गज वज के जपो दी सतनाम श्री गुरु साहिब जी, सतनाम श्री गुरु साहिब जी। होए पश्चात कोट चढ़ गए,
अर्जन भीम संग सवै लए। जिस वेले गंगा के किनारे ते पहुंचे ने भीम अते अर्जुन डर चुके ने कृष्ण जी सीधे मार्ग ते आई नहीं सकते। रब नूं मिलना होवे सजणा नूं मिलना होवे राह सीधा चाहिए। रास्ते सिद्धियां ते उही तुर सकदे जिन्हां दा हिरदा सीधा होवे, जिन्हां दा मन ही सीधा है, मन ही छलिया है। वो बंदा कदे सिद्धियां राहां ते तुर नहीं सकदा जिन्ना मर्जी धर्म दी पट्टी पढ़ाई चलो। अज कहिंदे घुम घुमा के 500,000 किलोमीटर का वल खा के पिठ पिछों दी आके किले विच ला के पौड़ी छाल अंदर मारी। अमृत वेले का समय हुण जरा संग बादशाह सवेरे उठण सार दुनिया नूं दान करदा है। हुण जरा संग का जीवन तुसीं सुणिया है, इस बादशाह वर्गा दुनिया ते बादशाह नहीं होया जिन्हें दो मां दे पेटों जन्म लिया। दो टुकड़े एक राक्षणी ने जोड़े, जरा संत पैदा होया जो साधुआं दे वचन तो जमे है। याद रहे क्योंकि कई बार कई गुरमुख प्यारे आए नहीं होंदे, उन्हां नूं साची दी समझ ही नहीं आउंदी वी रौला की पैंदा। हुण जरा संत सवेर वेले अपनी सभा ला के गरीब लोगों नूं मिलदा है। हुण लक्षण ते इन्हां ने भी गरीबां वाले बनाए हुए, फटे पुराने कपड़े घा बन्ने आसे पासे मोटे च पाया तनख बार। वो दुनिया भुल चुकी है समय के अवतारी पुरश कृष्ण के हाल में पिठ पिछों वार करके मारन की तैयारी में आ गए। किले विच प्रवेश होए भूत सहाते अंतर परे भूपत निकट जाए वे खरे। जिथे बादशाह सी वो बड़े वे संघासन से बैठा है, वे पास हजार लोग बैठे ने गरीब ढाल भर भर सोना चांदी माया दियां उदान करते ये भी कतार च खड़ गए। लवास मंगत्या का बनाया ना वे बादशाह को पहुंचने वास्ते धर्म वरत्या, इन्होंने पखंड किया लवास पाया। क्योंकि धर्म जे सच्चे दिलों नभाइए तो रब नाल मिला दिंदा, जे धर्म नभाउण च कोई पखंड करे नरकां नूं लै जांदा। सतनाम हुण धर्म की है? धर्म इक पौड़ी है, इक मार्ग है। जे इस पौड़ी नूं मार्ग नूं पुठे पासे वरतोगे तो रोड़ी देगा ना, पौड़ी सीधे राह चढ़ीए तो चुमारे है। हुण पौड़ी नूं तरह तरह के लोग वरतदे, एक पौड़ी कोठे से चढ़ने वास्ते धुप सेकण लोग चढ़ते, एक रातों में चोर यार पौड़ियां ला के चढ़ते। धर्म है चंगा, जे माड़ी बिरती नाल धर्म कमाया तो बंदा इत्थे पिट जांदा है, इत्थे ही बदनाम हो जांदा है। कहिंदे माड़ी बिरती लैके धर्म कमाउंदे कमाउंदे अज बादशाह दे सामने पहुंचे, मारन की नूं चले जिहड़ा धर्मात्मा है। जो साधुआ के बचना नार जन्मे आए इस दिन जरा संत महबाल देखत भा अपशगन विशाल। कुदरत की गल जदों दान करता है जरा संत ने अजे इन्हां नूं वेख्या नहीं, अपने साथियों नूं कहिंदा मैनू लगता है अज कोई अपशगन हो गया। सिख धर्म इन्हां चीजां नूं नहीं मनता क्योंकि अजोके समय का धर्म है, जिथे लोगों की सोच जिनी मर्जी मॉडर्न हो जाए पर सिख धर्म तो अगे नहीं जा सकती, सोच किसी पिछे ही रहेगी। एडवांस टेक्नोलॉजी गुरु नानक के धर्म अगे फेल है। इतने तुम अज सैलफोन चक्की फिरते हो, गुरु नानक के सिख दिलों दिया गल् सदिया पहला करते, दिलों तो दिलों देर। अच बादशाह कहता है मैनू लगता है कोई अपशगन होया, मेरा दिन अज चंगा नहीं। वो वहमां भरमां नूं नहीं सी मन्नदा, उन्हूं फील हो रहा सी वी मेरे नाल कुछ बुरा होना है। बैठे हो दान करत धन भारे जाचक खरे समीप निहारे। कृष्ण जी भीम अते अर्जुन तिन्नों वेख रहे ने कहिंदे किन्ना दान करदा है, सिक्के भर भर सोने चांदी दे वंडी जांदा है, गरीब आउंदे जय जयकार करदे। इको गल कहिंदा परमात्मा दी जय करो मेरी नहीं, मैं ते उसे दा दूर करां। अर्जन के मन में बड़ा तरस आया भी ये बादशाह बड़ा धर्मी है, तो कृष्ण जी किहड़े राह लाए हैं सानू, असीं किवें लड़ांगे। वो धर्मी बंदे नूं मारन वाला जग ते हुंदा ही कोई नहीं, जिसका साहिब डाढ़ा होए तिस नूं मार ना सके कोई। रब आप धर्मियां दी लाज रखदा है, क्योंकि धर्मी का अर्थ की हुंदा है? चंगा पुरश।
अज दे समय के मुताबिक जो अर्थ करिए स्वच्छ चंगी सोच चंगे विचार जे तुहानू मिलणगे एक धर्मी पुरख कोलो मिलणगे माड़ा जीवन माड़ियां करतूतां माड़ियां सोचां जे तुहानू मिलणगियां अज दे उस मॉडरेट बंदे कोल मिलणगियां जिहड़ा कहिंदा मैं सिर्फ मॉडर्न हां उहदे ऐब किहड़े होणगे जिन्हां नूं बाणी कहिंदी है नशे ते विशे ने उह बंदा उहनां नूं अपने गुण जाणदा औगणां नूं गुणां इस पास बहुता ना जाइए कहते जो जरा संघ वाल वेखते इन मन ख्याल आता कि इनी प्रजा पढ़द राजे ते प्रजा के मां बाप होंगे ने कृष्ण भीम अर जन के और मह बालक अवलोक्यो गौर एक पासे दान वंडिया जांदा है दूजी तरफ आके तिने खड़े ने धन खपाए घा लगिया शरीर ते बन्निया होया है कुदरती सहज सुभा बाज वर्गी अख तिना ते बादशाह पै गई उन्हें वेख लिया हुण इहदी वेखणी ते साडी वेखणी च फर्क है राजनीतिक बंदे का तकना राजनीतिक बंदे का तकना ते साधु का तकना जमीन आसमान विच फर्क हुंदा है राजनीति वाला ते चलाक बंदा जद भी वेखेगा नैगेटिव सोच तो देखेगा बंदा की करदा क्यों आया है इहदा कारण की है धर्मी बंदा वेखेगा बेचारा दुखी होना मेरे कोल तां आया हुण बादशाह संघासण ते बह के उह धर्म नहीं राजा हुंदा है उन्हें बाज वर्गी अख नाल तिन्ना नूं वेख के पलां विच स्कैन कर लिया तरस अपूरब कित दे आए एह छतरी तिज वेख बनाए पहला ही बोल वेखो उह कहिंदा गल सुनो पहली बार जिंदगी विच मैं तुहानू वेखिया मैनू तुसीं किसे पासे तो किसे एंगल तो साधु नहीं लगदे आखो सतनाम आ केड़ा लिबास तुसीं पंडतां दा छतरियां दा तन ते धारण कीता होया बंदे खतरनाक हो तुसीं अर्जन नूं फिकर पै गया भीम नूं करे सैन कहिंदा वक्त अजे भजणा ते चल भजी आखो सतनाम पछाण लिया भीम कहिंदा हुण की भजणा माफी मंग लांगे धर्मी बंदियां दा इक्को ही गुण हुंदा है कोई औखा भाड़ा हो जे पैर फड़ लो कहिंदा चल कोई गल नहीं तू भी मेरा भरा कृष्ण वट खाई खड़े है भी इहने वेर जाण लिया ਉਹ ਇੱਕੋ ਗੱਲ ਕਹਿੰਦਾ ਤੁਸੀਂ ਧਰਮੀ ਬੰਦੇ ਨਹੀਂ ਹੋ ਸਕਦੇ ਤੁਸੀਂ ਨਾ ਮੰਗਦੇ ਹੋ ਨਾ ਤੁਸੀਂ ਛਤਰੀ ਹੋ ਛਤਰੀ ਨਾਮ ਹੁੰਦਾ ਹੈ ਉਹਨਾਂ ਸੂਰਬੀਰਾਂ ਦਾ ਜੋ ਯੁੱਧ ਕਰਦੇ ਹੋ ਕਹਿੰਦਾ ਨਾ ਤੁਸੀਂ ਦਾਨੀਆਂ ਵਿੱਚੋਂ ਨਾ ਤੁਸੀਂ ਸਾਧੂ ਹੋ ਤੁਸੀਂ ਬਹਿ ਰੂਪੀਏ ਹੋ ਮਨੁੱਖ ਘਾਸ ਇਨ ਸਭ ਕੇ ਹੱਥ ਕਿਆ ਇਹ ਕਰਹੇ ਕਪਟ ਕੇ ਸਾਥ ਕੀ ਆ ਪਾਪ ਤੇ ਕਪਟ ਕਮਾਉਣ ਤੁਸੀਂ ਮੇਰੇ ਕੋਲ ਆ ਗਏ ਮੋਢਿਆਂ 'ਚ ਧਨ ਖਪਾਇਆ ਤੇ ਦੂਜੇ ਹੱਥ ਮਾਲਾ ਪਾਈ ਜਾਂ ਤੇ ਸਾਧੂ ਏ ਬਣ ਜਾ ਜਾਂ ਸੂਰਬੀਰਾਂ ਵਾਲੇ ਲੱਛਣ ਫੜ ਲਓ ਆਖੋ ਸਤਨਾਮ ਇਹਦੇ ਝੰਡ ਕਰਤੀ ਤਿੰਨਾਂ ਦੀ ਇਹੋ ਜਿਹੀ ਬੋਲੀ 'ਚ ਉਹਨੇ ਬੋਲਿਆ ਭੀਮ ਵੀ ਵੇਖੋ ਨੇ ਮਾਲਾ ਜੀ ਲਾਈ ਪਿੱਛੇ ਕਰ ਲਈ ਵੀ ਵੇਖ ਰਿਹਾ ਹੈ ਇੱਕ ਤੇ ਪਛਾਣ ਲਿਆ ਸਾਨੂੰ ਹੁਣ ਦੱਸੋ ਕਿ ਅੱਖ ਬਾਜ ਵਾਲੀ ਹੁੰਦੀ ਬਾਜ ਦੀ ਅੱਖ ਦੀ ਇੰਨੀ ਖਾਸੀਅਤ ਕਿਉਂ ਬਾਜ 4 ਕਿਲੋਮੀਟਰ ਉੱਚਾ ਵੀ ਉੜਦਾ ਹੋਵੇ ਨਾ ਅਸਮਾਨ ਵਿੱਚ ਧਰਤੀ ਤੇ ਛੋਟੇ ਛੋਟੇ ਚੂਹਿਆਂ ਨੂੰ ਉਹ ਜ਼ਮੀਨਾਂ ਦੇ ਵਿੱਚ ਵੇਖ ਲੈਂਦਾ ਹੈ ਉਹਦੀ ਅੱਖ ਬੜੀ ਤੇਜ਼ ਹੈ ਕਹਿੰਦੇ ਬਾਦਸ਼ਾਹ ਨੇ ਜਦੋਂ ਵੇਖਿਆ ਸਮਝ ਤਿੰਨੇ ਗਏ ਵੀ ਭੱਜ ਵੀ ਸਕਦੇ ਨਹੀਂ ਉੱਠੇ ਉਹ ਭੂਪ ਤਿੰਨ ਕੇ ਢਿੱਗ ਗਯੋ ਬੁੱਧ ਬਲ ਤੇ ਸਭ ਜਾਣਤ ਭਯੋ ਕਹਿੰਦੇ ਹੁਣ ਬੁੱਧੀ ਦੇ ਬਲ ਤੇ ਜਰਾ ਸੰਘ ਸਭ ਕੁਝ ਜਾਣ ਗਿਆ ਭਗਤੀ ਵਾਲਾ ਪੁਰਸ਼ ਹੈ ਉੱਠ ਕੇ ਸੰਘਾਸਣ ਤੋਂ ਨੇੜੇ ਆ ਗਿਆ ਕ੍ਰਿਸ਼ਨ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਹਾਂ ਵੀ ਸੋਹਣਿਆ ਤੂੰ 17 ਜੰਗਾਂ ਲਾਈਆਂ ਆਖੋ ਸਤਨਾਮ ਕ੍ਰਿਸ਼ਨ ਨੇ ਮੁੱਖ ਨੀਵਾ ਕਰ ਲਿਆ ਕਹਿੰਦਾ ਤੈਨੂੰ 17 ਵਾਰ ਤਾਂ ਛੱਡਿਆ ਤੂੰ ਮੈਨੂੰ ਸੋਹਣਾ ਲੱਗਦਾ ਮੈਨੂੰ ਤੇਰੇ ਤੇ ਤਰਸ ਆਉਂਦਾ ਉਹ ਇੱਥੇ ਮਰਨ ਫੇਰ ਆ ਗਏ ਚਲੇ ਆ ਜਾ ਪੁੱਤ ਚਲੇ ਆ ਜਾ ਜਰਾ ਸੰਗ ਆਸੇ ਪਾਸੇ ਘੁੰਮੇ ਨਾ ਦੇ ਭੀਮ ਵੱਲ ਵੇਖ ਕੇ ਕਹਿੰਦਾ ਵਾਹ ਵੇ ਬੜੀ ਛਾਤੀ ਚੌੜੀ ਕੀਤੀ ਅਰਜਨ ਦੇ ਕੋਲ ਆ ਕੇ ਕਹਿੰਦਾ ਸੁਣਿਆ ਤੇਰੇ ਬਾਣ ਤੇਰੇ ਤੀਰ ਬੜੇ ਤੇਜ ਨੇ ਹੁਣ ਇੱਕ ਦੂਜੇ ਵੱਲ ਵੇਖਦੇ ਵੀ ਇਹ ਤੂੰ ਪਰਦਾ ਰੱਖੀਏ ਕੀ ਆਖੋ ਸਤਨਾਮ ਇਹਦੇ ਸਭ ਕੁਝ ਜਾਣੀ ਫਿਰਦਾ ਉਹ ਰੱਬ ਦੇ ਪਿਆਰੇ ਅੰਤਰਜਾਮੀ ਹੁੰਦੇ ਨੇ ਜਰਾ ਸੰਘ ਦੀ ਭਗਤੀ ਬੜੀ ਸੀ ਕੀ ਹੋਇਆ ਥੋੜਾ ਬਹੁਤਾ ਮਾਣ ਕਰਨ ਲੱਗ ਪਿਆ ਹੈ ਤੇ ਭਗਤੀ ਹੈ
तिने चुप कोई जवाब नहीं आउंदा कलयो तिनहो सो को तुम अहो नहीं बिपर तन साची कहो। बादशाह फिर भी तसली करनी चाहता कहता हूं अपने मुंह तो सच बोल दो मैं भेद बोल ही दिते तो तुसी पंडित नहीं हो सकते पंडित भी इनी जरूरत नहीं वो कंधा टप्पण उते खीर दे कौलियां ती खुश रहिंदे आखो सतनाम पंडित ते बाणियां कदे कंध टप सकदे जंग लड़ सकदे बाणियां कि लड़ भी पे ते घर वाली भज्जी आउंदी वेखियो जी गवांढ विच सेवा ना करा लिओ अंदर ही आ जाओ आपां नहीं लड़दे हुंदे किसे नाल हुण इह कमी है इहनां दी इस करके जरा संत कहिंदा तू सूरवीर नहीं हो सकदा ना तू पंडित है। कृष्ण नूं कहिंदा सच है कृष्ण जी पंडित थोड़ा सी ओह समें दा अवतारी पुरश सी विद्वान सी चंगी बुद्धि वाला धर्मात्मा सी सीते मगन है अंतर आए कोट कूद पहुंचे पिछवाए। और भीम बोलिया कहिंदा जी तुहानूं किवें पता है असीं बंदे ठीक नहीं साडे लक्षण ठीक नहीं। वो कहिंदा जिहड़ा कंधा टप के आउंदा दुनिया च दसो किहड़ा चंगा हुंदा है पुठी राह आउण वाला बंदा ते कदे सिद्धा हो ही नहीं सकदा। जे तुसी चंगे हुंदे जे साधु हुंदे सिद्धे राह आउंदे और रात नूं किले दी कंध टप के आए हो दसो किहड़ा हार तुहानूं पावां आखो सतनाम किधर आखां तुसी धर्मात्मा। कृष्ण समझ गया भी गल ते पक्की है राही मात्र भी इस गल विच झूठ कोई नहीं। दोहरा सोदे मग जे आवते घंटा शब्द करंत चक्र भयानक छिनक मह धरते सिर उतरंत। अगो अर्जुन बोलिया ईमानदारी की गल चल रही है जो सच्चा से सच बोलन लगे पता तो लग ही गया केंद्र जी सीधे रास्ते आते गर्दन थोड़ा बढ़ाई थी तेरे चक्कर तो तू मंत्र बड़े हुए जे सीधे रास्ते आते फिर तेरे दर्शन सानू कितों होने सी घंटा वज जाना सी क्योंकि साडे मन विच तेरे प्रति मैल सी खोर सी पाप सी असीं ते दुश्मन आ तेरे। कहिंदा जदों घंटा वजना सी फौजां ने सानू तेरे दर्शन नहीं होण देने सी चक के अंदर घुर देना। बादशाह जी सोचिया कृष्ण जी दीआं गल्लां सुण के वी तुसीं एडे महान हो कम से कम दर्शन ते कर आईए असी ते कंध तां टप्पी है। चौपाई सुन घन श्याम बखाने हो तिसे चतुर पुरख चह गहर बजिसे। फिर कृष्ण बोले कहिंदे सत दसां जी तुसी चलाक बहुत हो पर हारन वाला बंदा ते सदा ही कहिंदा हुंदा है भी तेरे च दम बड़ा तू सियाणा बड़ा तू चलाक बड़ा। कहिंदा जी तुसी चतर बड़े हो वेखो असी लवास भी बदलिया 500 किलोमीटर का बल भी पाया तुसी फेर पछाण लिया। सोधे मग सो आवत नाही अपनो काज करन को चाही। जे असी सीधे राह आउंदे ते साडा काम नहीं सी बनना। अगो जरा संत पुछदा कहिंदा काम केड़ा कृष्ण कहिंदा तैनू मारना खो सतनाम। मैं दसो किहो जिहीआं भोड़ियां गल्लां दुश्मन जे पहले ही दसता तैनू मारना फिर की होऊ उते बंदा ही चंगा जाणो। जे कोई अज दा हुंदा उहने पहला कहिणा सी पटा फिरो रिमांड लो इहदा फिर गल्लां पुछांगे बाकी की करदा क्यों आया चाढ़ दिओ कोई केस ते। पर उस वेले जरा संत खूब हसिया ताड़ी मार के कहिंदा ओए वाह शेरा मैं सदके जावा तेरे तो तेरी जवान तो पहली बार कोई सच्ची गल निकली हमेशा चिट्टा ही झंडा खड़ा करना जानता अज मैनू मान है तू मेरे वेड़े आ गया है। जरा संत भाख्यो बच तवै बैर करो हम सो तुम कबै। जरा संत एक गल पुछदा है कहता मित्रा एक गल दस मैं तेरे नाल 17 जंगा करके तेनू हारिया कमजोर समझ के तेरे नाल वैर कमाना बंद करता भी छड पर कमजोरां नाल कादा वैर हुंदा बराबरदियां नाल हुंदा है। पर मैनू ए दस मैं तेरी जान बख्शी जांदा तू मरन वास्ते फेर आ गया खो सतनाम कारण ते दस मैनू मेरा तेरे नाल केड़ा वैर है। मैं तो कह सो करे नंद वैश तुम किम जान हो कहो अशेष। वेख तू मेरे जवाई कंस नू मार दिता बदला लेना सी तेरी फौज मैं मार दिती हसा बराबर हो गया मेरे मन विच दवैश कोई नहीं क्योंकि भगती करन वाला बंदा किसे नाल कदे ईरखा नहीं करता हुंदा। क्यों नहीं करता ईरखा
वो कहता इतने मेरा है कि सब कुछ परमात्मा ने बनाया जिमें सिस्टम उन्हें चलाया चलना तो उस तरह ही है मैं क्यों सरी जावा। जरासंध कहता मेरे मन में कलेश नहीं कोई मेरे मन में द्वेष नहीं कोई मैं सब कुछ भुल चुके हैं तू भगवान भी मनिया फरदा अजे भी लड़न की वर्ती रखी फिर मेनु अंदर की गल दस कहे कृष्ण जे बैर ना कहो सहसर अठ सत नर ना हो आ गल आखी कृष्ण भी सोची पै गया मैं लड़न भी आया ते आया क्यों लड़ना खो सत नाम वक्त पै गया मैं लड़न आया लड़न क्यों आया इतने सोचा जब आता आखिरकार एक गल याद की उन्हें कहता जी मैं ता लड़ना आया तुम 5000 8 सौ राजा कैद किया क्यों किया जरा संत कहना तू तू की लेना उड़े राज मैं करता गलती वाले अंदर मैं किया तू की बचोला बनेगा कहना मैं तो छड़ा के लेके जाऊ कृष्ण कह हम कृष्ण को यह पता से भी यदा सुभाव इना चंगा जे पहला किसी से वार नहीं करता रब दे प्यारे भगती वाले पहला कदे किसी से वार नहीं करते होंगे जे कोई अंत करते फिर अंत भी छेती कर देंगे मेरे सतगुरां दा सिखां दा जीवन पढ़ के देखो गुरु साहब ने दुश्मन से कदे वार ही नहीं किया पहल दी दुश्मन को तू पहल कर जो ने पहल की फिर बख्शिया कदे नहीं हुण जरा संत कदे किसे ते वार नहीं करता नाले ओह जाणदा मेरे वेड़े आए ने भावे दुश्मन है ते मेहमान ही है ना मेरा मैं घर आए मेहमान नूं मारदे किधर दी ज़्यादत है ठोकर भी नहीं मारी माड़ा भी नहीं बोली कोई सर के हाथ तक गल खरदा कहिंदा कृष्ण जी जाओ वापस मैं तुहानू कुछ नहीं कहना मेरा अपना राज है जे तू इना आजाद करवाना चाहना है पांडवों की फौज फड़ा ला जंग मेरे नाल कर ला जे मैं हार गया ते लै जी छड़ा के पर कृष्ण ते कमजोरी जान के देखता भी जरा संध मिठिया गल करता कि उन्हें दाबा मार के डरा दिए थोड़े जे रोग विच बोलन लगे आए क्यों ए बांग कैद मह डरे मुख मह चाहत है इन मारे क्यों इन्हां नूं छड़दा नहीं कृष्ण कहिंदे जरा संध कहिंदा मेरा राज भी स्वर्ग वर्गा है ओ मैं जिन्हां नूं कैद विच कीता मैं कदे दुख नहीं उन्हां नूं दित्ते उथे भी इंसानियत वेखी जे कैदी ने बादशाह ने उहो जिहा ट्रीट मिलदा हुंदा फिर को जरा संत थोड़े जे गुस्से च पुछदा है कहिंदा कैद मैं ते ढिड तेरा तू दुखदा को सतनाम तू इत्थे की करना है जदों कृष्ण की लाह पाधी होई मड़ी थी वो वट जा खा गया भी अर्जुन मेरी इन्नी इज्जत करता है ये मैनू गुरु जी कह के पूजदा है भीम मेरा सत्कार करता जे अज मेरी हट्टी इन्हें पोचती मेरी बदनामी इन्हें करती मैनू कौन पुछू अवतारी पुरुष कृष्ण ने सोचिया यहो जी थां ते लड़के मर जाना भी बहादुरी हुंदी है बस जित बहस करन लग पिया इससे परे बैर क्या होए इसे नरेंद्र विनाशै कोए खाम खादा वैर सी गल नहीं सी बात नहीं सी कोई बस इन्हां नूं अंतरों खतरा सी जरा संध के ते सानू कैद च ना सुट ले पांडवां नूं कई खतरा सी पांडवां ने वरत्या कृष्ण नूं क्योंकि राजनीतिक बंदे हमेशा पैसा नहीं वरतदे मित्र ते यार वरतदे पतियां नूं वरतदे अज वरत्या उन्हां ने कृष्ण जी ने फिर बार बार किया कहता यह मेरे राज भाग का शासन तू की लैना फुलका शक रात तक सवेरे चलिया जा जंग के मैदान में सीधा आऊंगा ना फौज लैके तेन मैं वेख लैंदा तू ते मेरे वेड़े आया है सकल जगत के रचिया कारण मैं मनुख तन के सुधारना आखिरकार कृष्ण जी ने अपना एटीट्यूड विखाया कहता मैं भगवान मैं दुनिया की रक्षा वास्ते आया तू कौन है उम्र करके बोलिया जरा संत नाल दे भी वेखी जा भी हुण ए मराऊगा खो सत नाम जे माड़ा मोटा बचाव हो गया ते खाम खां पंगे लैने किसे नाल छित्रा दी कसर है हुण कृष्ण जी भावे भगवान ने पर जरा संत सामने को जीरो ने जीरो कुछ नहीं है तो वाले तुसीं एक बार किसे तो हार जो ते दूजी बार कित नहीं करदा अपने उहदे नाल जंग करां 17 बार हारिया 17 बार शर्म आउंदी दस रही हूं अठारहवीं बार नाल सां चलिया सी उन्हूं पता सी भीम वर्गा योधा कोई नहीं अर्जुन वर्गा सेनापति कोई मैं ते एक पासे इन्हां नूं ही लड़ाऊंगा थोड़ा लड़ना कृष्ण सोचे इन्हां नूं लड़ाउणा ओह सोचणे भगवान है आप लड़ूगा दोने एक दूजे दे मोढ़े ते बंदूक चलाउणी चाहुंदे ने मन मह चित व्यो बड अपराध कौन शलाका कर है साध जरा संघ दे मन विच गुस्सा आउणा संभव बात सी कोई रागे नूं आके चैलेंज करे
ਕਿਹੜਾ ਬਾਦਸ਼ਾਹ ਕਿ ਜਿਹੜਾ ਇਹ ਗੱਲਾਂ ਵੇਖ ਕੇ ਬਰਦਾਸ਼ਤ ਕਰੇ। ਇੱਕ ਵਾਰ ਜਿਹੜਾ ਸੰਤ ਨੇ ਫੇਰ ਕਿਹਾ ਕਹਿੰਦਾ ਮੈਂ ਤਿੰਨਾਂ ਦਾ ਆਏ ਦਾ ਸਤਿਕਾਰ ਕਰਦਾ, ਜੇ ਤੁਸੀਂ ਮੇਰੇ ਦੁਸ਼ਮਣ ਹੋ ਕੱਲਿਆਂ ਨੇ ਕੀ ਆਉਣਾ, ਫੌਜ ਲੈ ਕੇ ਆਓ, ਮੇਰੇ ਤੇ ਅਟੈਕ ਕਰੋ, ਮੇਰੇ ਤੇ ਹਮਲਾ ਕਰੋ, ਜ਼ਰੂਰਤ ਹੋਏਗੀ ਮੈਂ ਆਪੇ ਵੇਖ ਲਵਾਂਗਾ। ਇਹ ਕਹਿੰਦੇ ਅਸੀਂ ਨੀ ਜਾਣਾ। ਜਿਹੜਾ ਸੰਤ ਆਪਣੇ ਮਿੱਤਰਾਂ ਨੂੰ ਕਹਿੰਦਾ ਘਰ ਆਏ ਮਹਿਮਾਨ ਦਾ ਸਿਰ ਵੱਢਣਾ ਮੇਰੇ ਲਈ ਪਾਪ ਹੈ, ਮੈਂ ਪਾਪ ਕਰਨਾ ਚਾਹੁੰਦਾ ਨਹੀਂ। ਮੀਆਂ ਤੇ ਤੋਹੇ ਹਤਨ ਕੇ ਹੇਤ ਬੇਪਰ ਬੇਸ ਤੇ ਆਏ ਨਿਕੇਤ। ਜਿਹੜਾ ਸੰਤ ਫੇਰ ਇੱਕ ਵਾਰ ਪੁੱਛਦਾ ਹੈ ਕਹਿੰਦਾ ਜਾਂਦੇ ਜਾਂਦੇ ਦੱਸੋ ਤੁਸੀਂ ਆਏ ਕਿਉਂ? ਕ੍ਰਿਸ਼ਨ ਜੀ ਫੇਰ ਬੋਲ ਪਏ ਕਹਿੰਦੇ ਤੇਰੀ ਮੌਤ ਬਣ ਕੇ ਆਏ ਆਖੋ ਸਤਨਾਮ, ਕੀ ਕਰੀਏ? ਇੱਕ ਬੰਦਾ ਹਟਦਾ ਹੀ ਨੀ ਸ਼ਰਾਰਤਾਂ ਕਰਨ ਤੋਂ, ਵਾਰ ਵਾਰ ਸੰਗੇ, ਵਾਰ ਵਾਰ ਸੰਗੇ, ਕੁਛ ਤੇ ਹੋਊ ਫਿਰ। ਭੀਮ ਨੇ ਇੱਕ ਵਾਰ ਹੱਥ ਲਾਇਆ ਕਹਿੰਦਾ ਸਾਨੂੰ ਵੀ ਚੱਲਦੇ ਆ ਚੁੱਪ ਚਾਪ, ਕਿੰਨਾ ਚੰਗਾ ਬੰਦਾ ਹੈ, ਵਾਰ ਵਾਰ ਮੌਕਾ ਦਿੰਦਾ ਏ। ਨਾਹੇ ਤਾਂ ਸਭ ਰਾਜਨ ਕੇ ਛੋਰ ਚਲੀਏ ਸੰਗ ਯੁਧਿਸ਼ਠਰ ਔਰ। ਕ੍ਰਿਸ਼ਨ ਜੀ ਬੈਠ ਕੇ ਚੰਪੜਾ ਮਾਰ ਕੇ ਕਹਿੰਦੇ ਜਾ ਤੇ ਸਾਰੇ ਬਾਦਸ਼ਾਹ ਛੱਡ ਦੇ, ਜਾ ਫਿਰ ਮੇਰੇ ਨਾਲ ਜਾ ਕੇ ਯੁਧਿਸ਼ਠਰ ਦੇ ਪੈਰ ਫੜ ਲਾ। ਇਹ ਗੱਲ ਕਿੱਧਰੋਂ ਆਈ? ਸਤੀਆਂ ਬੁਲਾਈ ਮੈਂ ਲਾੜੀ ਦੀ ਤਾਈ। ਯੁਧਿਸ਼ਠਰ ਇੱਕ ਛੋਟਾ ਜਿਹਾ ਰਾਜਾ ਜਿਹਨੂੰ ਪੁੱਛਦਾ ਕੋਈ ਨੀ, ਅਜੇ ਕੌਰਵਾਂ ਨੇ ਉਹਦੀ ਬਾਤ ਨੀ ਪੁੱਛੀ, ਪਾਂਡਵਾਂ ਦਾ ਰਾਜ ਕਿੰਨਾ ਕੁ ਸੀ। ਕ੍ਰਿਸ਼ਨ ਜੀ ਕਹਿਣ ਬੜੇ ਮਾਣ ਨਾਲ ਯੁਧਿਸ਼ਠਰ ਨੂੰ ਮੱਥਾ ਟੇਕ, ਮਾਫ਼ੀ ਮੰਗ, ਪੈਰ ਫੜਿਓ ਤੇ ਜਾ ਕੇ ਤੈਨੂੰ ਮੈਂ ਬਖਸ਼ ਦਿਆਂਗਾ। ਪਰ ਹੋ ਪਾਏ ਨਿਜ ਪ੍ਰਾਨ ਬਚਾਵੋ, ਦੇਨ ਹੋਏ ਅਬ ਰਾਜ ਕਮਾਵੋ। ਜੇ ਤੂੰ ਆਪਣਾ ਰਾਜ ਚਲਾਉਣਾ ਤੇ ਜਾਨ ਬਚਾਉਣੀ ਜਰਾ ਸੰਭ, ਸਾਡੇ ਨਾਲ ਚੱਲ, ਤੈਨੂੰ ਮੱਥਾ ਟਿਕਾ ਦਿੰਦੇ ਹਾਂ, ਮਾਫ਼ੀ ਮੰਗ ਲੈ, ਜ਼ਿੰਦਗੀ ਚੱਲੂ, ਤੇਰਾ ਰਾਜ ਸਾਡੇ ਅੰਦਰ ਚੱਲੀ ਜਾਊ। ਹੁਣ ਤੱਕ ਜਰਾ ਸੰਤ ਸੁਣੀ ਗਿਆ ਘਰ ਆ ਕੇ ਜਦੋਂ ਕੋਈ ਬੇਇੱਜ਼ਤੀ ਕਰਨ ਤੇ ਤੁਰਦੇ ਫਿਰਦੇ ਸੇਵਾ ਚ ਰਾਜੀ ਜਾਂਦਾ ਹੁੰਦਾ। ਉਹਨੇ ਫੇਰ ਕਿਹਾ ਕਹਿੰਦਾ ਬਸ ਕਰੋ, ਬਹੁਤ ਹੋ ਗਏ, ਕਿਹੜੇ ਪਾਂਡਵ ਮੈਂ ਕਿਸੇ ਨੂੰ ਨੀ ਜਾਣਦਾ, ਜਿਹਨੂੰ ਮਰਜ਼ੀ ਲੈ ਆਓ, ਮੈਂ ਕਿਸੇ ਤੋਂ ਡਰਦਾ ਨਹੀਂ, ਮੈਨੂੰ ਰੱਬ ਤੇ ਮਾਣ ਹੈ। ਨਾਹੇ ਤਾਂ ਹੋਏ ਹੈ ਯੁੱਧ ਹਮਾਰਾ, ਜਿੱਤ ਹੈ ਗੇ ਤੁਝ ਧਾਰ ਅਖਾਰਾ। ਤਿੰਨਾਂ ਨੂੰ ਇੱਕ ਦੂਜੇ ਦਾ ਹੌਸਲਾ ਹੋ ਗਿਆ। ਬਗਾਨੇ ਦੇਸ਼ ਵਿੱਚ ਇੱਕ ਦੂਜੇ ਦਾ ਹੀ ਹੌਸਲਾ ਹੁੰਦਾ ਹੈ। ਕਹਿੰਦੇ ਜੇ ਤੂੰ ਯੁਧਿਸ਼ਠਰ ਦੇ ਪੈਰ ਨਾ ਫੜੇ ਤੇਰੇ ਨਾਲ ਜੰਗ ਕਰਾਂਗੇ, ਜੰਗ ਵਿੱਚ ਤੈਨੂੰ ਮਾਰਾਂਗੇ, ਜਰਾ ਸੰਤ ਫੇਰ ਵੀ ਤੇ ਮਰੇਗਾ ਹੀ, ਤੇਰਾ ਕਾਲ ਵੀ ਨੇੜੇ ਹੈ, ਤੇਰੀ ਮੌਤ ਨੇੜੇ ਹੈ। ਕਿੰਦੋ ਹਮਹੇ ਤੁਮ ਜੀਤਨ ਕਰੀਏ, ਪਿੱਛੇ ਮਨ ਪਾਵਤ ਅਨੁਸਰੀਏ। ਜਾਂ ਫਿਰ ਤੂੰ ਸਾਡੇ ਨਾਲ ਜੰਗ ਕਰਕੇ ਜਿੱਤ ਹਾਸਲ ਕਰ ਲੈ। ਜਰਾ ਸੰਤ ਹੱਸ ਕੇ ਬੋਲਿਆ ਕਹਿੰਦਾ ਲੱਗਦਾ 17 ਵਾਰ ਭੁੱਲ ਚੁੱਕੇ ਆ ਖੋ ਸਤਨਾਮ, ਜਿਹੜਾ ਤੂੰ 18 ਵਾਰ ਆ ਕੇ ਮੇਰੇ ਨਾਲ ਪੰਗੇ ਲੈਣਾ, ਇਹਨੂੰ ਭੁੱਲ ਗਿਆ ਸਾਰਾ ਕੁਝ? ਕ੍ਰਿਸ਼ਨ ਕਹਿੰਦਾ ਉਦੋਂ ਆਪਣੇ ਚ ਦਮ ਬਹੁਤਾ ਨਹੀਂ ਸੀ, ਤੁਸੀਂ ਹੁਣ ਲੜੋ ਸਾਡੇ ਨਾਲ, ਤੇਰੇ ਜਿਹੜੇ ਆਇਆ ਚੱਲ ਕੇ ਤੇਰੇ ਦੇਸ਼ ਵਿੱਚ ਤੂੰ ਜੰਗ ਕਰਕੇ ਸਾਨੂੰ ਜਿੱਤ ਕੇ ਦਿਖਾ। ਕਮਜ਼ੋਰ ਬੰਦੇ ਦੀ ਸਿਆਣਪ ਕੀ ਹੁੰਦੀ ਹੈ? ਕਮਜ਼ੋਰ ਕਦੇ ਆਪ ਨੀ ਲੜਦਾ, ਦੂਜੇ ਨੂੰ ਚੱਕਦਾ ਵੀ ਤੂੰ ਤਾਂ ਲਾਏ ਨੂੰ, ਸਮਝਦੇ ਨਾ? ਕਮਜ਼ੋਰ ਲੋਕ ਕਦੇ ਨੀ ਲੜਦੇ, ਦੂਜੇ ਨੂੰ ਲੜਾਉਂਦੇ ਨੇ। ਹੁਣ ਕ੍ਰਿਸ਼ਨ ਜੀ ਕਮਜ਼ੋਰ ਸਨ, ਜਰਾ ਸੰਤ ਸਾਹਮਣੇ ਉਹਨੂੰ ਸੀ, ਮੈਂ ਅਰਜਨ ਲੜਾ ਦੂੰ, ਮੈਂ ਭੀਮ ਨੂੰ ਅੱਗੇ ਕਰ ਦਿਆਂਗਾ, ਇਹ ਆਪੇ ਲੜਨਗੇ, ਜੇ ਕੰਮ ਵਧਿਆ ਤੇ ਮੈਂ ਭੱਜ ਲੂੰ। ਆਖੋ ਸਤਨਾਮ, ਮੈਂ ਨੀ ਲੜਨਾ, ਇਹਦੀ ਗੱਲ ਪਹਿਲਾਂ ਬੋਲ ਕੇ ਆਇਆ, ਕਿਤੇ ਮੈਨੂੰ ਕਹਿ ਦਿਓ ਤੂੰ ਅੱਗੇ ਹੋ ਕੇ ਲੜ। ਕਹਿੰਦਾ ਮੈਂ ਭਗਵਾਨ ਆ, ਮੈਂ ਤੁਹਾਡੇ ਨਾਲ ਖੜਾਂਗਾ, ਤੁਹਾਨੂੰ ਹੱਲਾ ਸ਼ੇਰੀ ਸਪੋਰਟ ਕਰਾਂਗਾ। ਭੀਮ ਨੂੰ ਕਹਿੰਦਾ ਏਡੀ ਵੱਡੀ ਗੱਲ ਨੀ, ਜਰਾ ਸੰਤ ਮਾਰਨਾ ਸੌਖਾ ਹੀ ਹੈ, ਜੇ ਫੌਜਾਂ ਨਾਲ ਜਾਵਾਂਗੇ ਉਹਨੇ ਸਾਨੂੰ ਹਰਾ ਦੇਣਾ, ਮੈਨੂੰ ਉਹਦੇ ਗੁੱਚੇ ਭੇਦ ਪਤਾ ਏ। ਸੁਣ ਕੇ ਜਰਾ ਸੰਤ ਰਿਤ ਧਾਰੀ, ਗਰਬਤ ਆਤਮੁਖ ਗਿਰਾ ਉਚਾਰੀ। ਜਦੋਂ ਕਹਿੰਦੇ ਬਾਦਸ਼ਾਹ ਦੀ ਭਰੇ ਦਰਬਾਰ ਵਿੱਚ ਇਹਨਾਂ ਨੇ ਬੇਨਤੀ ਕੀਤੀ, ਇੱਕ ਤਰ੍ਹਾਂ ਦੀ ਇਨਸਲਟ ਹੈ, ਰਾਜੇ ਮਹਾਰਾਜੇ ਨੂੰ ਕੋਈ ਕਹਿ ਕੇ ਬੋਲਣਾ। ਜਰਾ ਸੰਤ ਕਹਿੰਦਾ ਜੇ ਜੋਧੇ ਹੋ, ਮਾਂ ਦਾ ਦੁੱਧ ਪੀਤਾ ਤੇ ਗੇਟੋਂ ਬਾਹਰ ਨਾ ਹੁਣ ਜਾਇਓ। ਆਖੋ ਸਤਨਾਮ, ਇੱਥੇ ਹੀ ਰੁਕੋ। ਅਰਜਨ ਨੂੰ ਵਕਤ ਪੈ ਗਿਆ, ਕਹਿੰਦਾ ਕ੍ਰਿਸ਼ਨ ਜੀ ਕੰਮ ਜ਼ਿਆਦਾ ਨਹੀਂ ਹੋ ਗਿਆ, ਆਪਾਂ ਚੱਲੀਏ? ਕ੍ਰਿਸ਼ਨ ਕਹਿੰਦਾ ਰੁਕ ਜਾ, ਤੂੰ ਵੀ ਤੇ ਲੜ ਲੈ। ਕਹਿੰਦਾ ਜੀ ਆਪਾਂ ਨੀ ਲੜਦੇ। ਆਖੋ ਸਤਨਾਮ, ਐਡੇ ਵੱਡੇ ਪਤੇ ਨਾਲ ਮੈਂ ਲੜਨਾ, ਲੜਨ ਨੂੰ ਤੇ ਤੁਸੀਂ ਆਏ ਹੋ। ਕ੍ਰਿਸ਼ਨ ਕਦੇ ਕਹੇ ਭੀਮ ਲੜੂਗਾ, ਭੀਮ ਕਹਿੰਦਾ ਨਹੀਂ ਭਗਵਾਨ ਦੀ ਲੜਨਗੇ। ਤਿੰਨਾਂ ਨੂੰ ਇੱਕ ਦੂਜੇ ਦੇ ਭਰੋਸਾ ਹੀ ਨੀ, ਫਿਕਰ ਚ ਪਏ ਹੋਏ ਨੇ, ਬੜੇ ਚਿੰਤਤ ਹੋ ਗਏ। ਸ਼ਕਤ ਰਣ ਕਰਵੇ ਕੇਰੀ, ਕਿਉਂ ਦਿਜ ਬੇਕ ਬਨਾਏ ਗੁਫੇਰੀ। ਅੱਗੋਂ ਫਿਰ ਗੁੱਸੇ ਚ ਆ ਕੇ ਜਿਹੜਾ ਸੰਤ ਬੋਲਦਾ, ਕਹਿੰਦਾ ਜੇ ਤੁਸੀਂ ਐਡੇ ਬਲ ਵਾਲੇ ਸੀ, ਐਡੀ ਸ਼ਕਤੀ ਵਾਲੇ ਸੀ, ਉਹ ਫਿਰ ਕੱਪੜੇ ਜੇ ਬਦਲ ਕੇ ਮਹਿਰੂਪੀਏ ਬਣ ਕੇ ਕਿਉਂ ਆਏ?
चुरत वाले ती दरवाजे जाके सामने ललकारा मार दिते वेखदा किहड़े पाहा विकदी चिता वाले सी ना सामने आउंदे आके ललकार दे मैनू जो मैं बांध लिए मैं पाला कैसो करियो ना कपट कुटाला। मैं अज तक किसी नाल कपट नहीं कीता जिथे 5800 बैठे कोई उठे 803 करने सी आखो सतनाम तीन तुसी भी अंदर होंदे। कृष्ण कहिंदा आही गल तां मैनू पता सी मैं तां नहीं सामने नहीं आया नाले दब के मरी जांदा नाले दसी जांदा भी इत्थे साडी कमजोरी की है। हुण तिन्नां नूं अंदरों चिंता भी हो गई करिए ते की करिए जरा संत कहिंदा फौजां नाल फौजां लड़दियां ने सवाल ते तां आवे जे योधे नाल योधा लड़े आपो सामने। हुण फिकर हो गया कृष्ण जी नूं जे इहने मैनूं इशारा करता मैनूं लड़ना पै गया मैं इहदे नाल किथे लड़ूं। मैं आसरे अर्जुन दे आया मैं आसरे भीम दे आया भी ए लड़नगे मैं दोनों नूं कल्ले नाल लड़ावांगा। उन्हें ए सोचया होया सी जिम तुम आए कपटी होए इम छतरी कर सकह न कोई। जिस वेले तिन्ने बोले तो बाद जरा संघ टुट के पिया कहिंदा किसे पासे सूरवीर नहीं तुसी सूरवीर योधे किसे दीआं कंधां नहीं टप्पदे ਉਹ ਚੋਰੀ ਛਾਲਾ ਨਹੀਂ ਮਾਰਦੇ ਜਿੰਦ ਜਾਵੇ ਲੱਖ ਵਾਰ ਜਾਵੇ ਉਹ ਸਾਹਮਣੇ ਖੜ ਕੇ ਲਲਕਾਰਦੇ ਨੇ ਹੱਥ ਤਣ ਕੇ। ਸ਼ਰਮਿੰਦੇ ਤੇ ਹੋਏ ਸੁਣ ਕੇ ਹੋਣਾ ਵੀ ਸੀ ਕਹਿੰਦੇ ਫੌਜ ਇਕੱਠੀ ਹੋ ਗਈ ਆਸੇ ਪਾਸੇ ਉਹ ਕਹਿੰਦੇ ਜਰਾ ਸੰਦ ਹੁਕਮ ਦੇ ਟੁਕੜੇ ਟੁਕੜੇ ਕਰ ਦਈਏ। ਉਹ ਕਹਿੰਦਾ ਨਹੀਂ ਮੈਂ ਆਪਣੇ ਸ਼ਿਕਾਰ ਖੁਦ ਆਪ ਮਾਰਦਾ ਹਾਂ। ਮੈਂ ਜੀਤੇ ਇਮ ਸਕਲ ਨਰੇਸ਼ ਜੁੱਧ ਵਿਖੇ ਜੈ ਕਰੇ ਅਸ਼ੇਸ਼। ਆ ਕ੍ਰਿਸ਼ਨਾ ਜਿਨ੍ਹਾਂ ਦੀ ਗੱਲ ਤੂੰ ਕਰਦਾ ਏ 5800 ਮੈਂ ਜਿੱਤ ਕੇ ਅੰਦਰ ਕੀਤੇ ਨੇ। ਇੰਨੇ ਰਾਜਿਆਂ ਨੂੰ ਜਿੱਤ ਚੁੱਕਿਆ ਸੀ ਉਹ 5800 ਬੰਦਾ ਤੇ 5200 ਰਾਜੇ ਜੀ ਤੇ ਰਾਜਭਾਗ ਸੀ ਸਾਰੀ ਸਟੇਟ ਹਿੰਦੁਸਤਾਨ ਨੇ ਉਹਨੇ ਤੇ ਵੱਧ ਕਰਤਾ ਨਾ ਕੰਮ ਤੇ ਹੁਣ ਪ੍ਰਭੂ ਕਰੀਏ ਕੀ। ਹੁਣ ਇੱਥੇ ਫਿਕਰ ਸਾਰੇ ਹਿੰਦੁਸਤਾਨ ਨੂੰ ਪਿਆ ਹੋਇਆ ਵੀ ਜੇ ਜਰਾ ਸੰਧ ਨਾ ਮਰਿਆ ਤੇ ਹਿੰਦੁਸਤਾਨ ਤੇ ਕਬਜ਼ਾ ਇਹਦਾ ਇਹ ਤੋਂ ਬਾਅਦ ਭਗਤੀ ਕਰਕੇ ਰਾਜੇ ਇੰਦਰ ਨਾਲ ਜੰਗ ਲਾ ਲੂਗਾ ਇਹਦੇ ਤਿੰਨੇ ਲੋਕਾਂ ਦਾ ਪਤੀ ਬਣ ਜੂ ਮਾਲਕ ਬਣ ਜੂਗਾ। ਹੁਣ ਕ੍ਰਿਸ਼ਨ ਜੀ ਇਸੇ ਕਰਕੇ ਆਏ ਹੋਏ ਸੀ ਵੀ ਜੇ ਮੈਂ ਭਗਵਾਨ ਆ ਮੇਰੇ ਕੋਲ 16 ਕਲਾ ਨੇ ਮੈਂ ਇਹਦਾ ਭੇਦ ਪਾ ਕੇ ਮਰਵਾਉਣਾ। ਸੂਰਮਾ ਕਦੇ ਵੀ ਜੰਗ ਦੇ ਮੈਦਾਨ ਚ ਨਹੀਂ ਮਰਦਾ ਸੂਰਮਾ ਮਰਦਾ ਉਹਦੀ ਪਿੱਠ ਤੇ ਵਾਰ ਕਰਿਆ ਜੋ ਸਭ ਤੋਂ ਵੱਡੀ ਕਮਜ਼ੋਰੀ। ਕੌਣ ਕਹਿੰਦਾ ਰਾਮ ਜੀ ਨੇ ਰਾਵਣ ਨੂੰ ਮਾਰਿਆ ਕੌਣ ਕਹਿੰਦਾ। ਲੋਕੀ ਕਹਿੰਦੇ ਜੀ ਦੁਸ਼ਹਿਰਾ ਨੇਕੀ ਤੇ ਬਦੀ ਦਾ ਤਿਉਹਾਰ ਆ ਇਹ ਤੇ ਮੂਰਖ ਲੋਕਾਂ ਦੀਆਂ ਗੱਲਾਂ ਨੇ ਕਿਹੜੀ ਨੇਕੀ ਦੀ ਗੱਲ ਕਰਦੇ ਕਿਹੜੀ ਬਦੀ ਦੀ ਗੱਲ ਕਰਦੇ ਰਾਵਣ ਕਿਹੜੇ ਪਾਸੇ ਤੋਂ ਮਾੜਾ ਸੀ ਪੜ੍ਹ ਕੇ ਵੇਖੋ ਬਾਣੀ। ਸਤਿਗੁਰ ਕਹਿੰਦੇ 100,000 ਪੂਤ 125,000 ਨਾਤੀ ਉਹ ਜਿਹਦੇ ਘਰ 100,000 ਪੁੱਤ ਹੋਵੇ ਸੋਨੇ ਦੀ ਲੰਕਾ ਹੋਵੇ ਰੱਬ ਤੋਂ ਡਰਦਾ ਹੋਵੇ ਕੋਈ ਉਸ ਬੰਦੇ ਵਰਗਾ ਬੰਦਾ ਕੌਣ ਹੈ। ਜੇ ਰਾਵਣ ਮਰਿਆ ਜੇ ਉਹ ਤੋਂ ਗਲਤੀ ਹੋਈ ਉਹਦੀ ਗਲਤੀ ਦੀ ਪਹਿਲ ਲਛਮਣ ਦੀ ਤਰਫ ਤੋਂ ਹੋਈ ਹੈ। ਆਪਣੇ ਘਰ ਦਾ ਭੇਤ ਕੋਈ ਨਹੀਂ ਦਿੰਦਾ ਹੁੰਦਾ ਦੂਜੇ ਦਾ ਹੀ ਕਸੂਰ ਕੱਢੀਦਾ ਵੀ ਇਹ ਬੰਦਾ ਗਲਤ ਆ ਅਸੀਂ ਤੇ ਕੀਤਾ ਨੀ ਜੀ ਆਪਾਂ ਤੇ ਠੀਕ ਆ। ਸ਼ੁਰੂਆਤ ਕਿੱਥੋਂ ਹੋਈ ਫੇਰ ਗੱਲ ਕਿੱਥੇ ਆਈ। ਜੇ ਰਾਮ ਜੀ ਅੱਡੇ ਬਲੀ ਸੀ ਤੇ ਫਿਰ ਹਨੂੰਮਾਨ ਨੂੰ ਕਿਉਂ ਕਿਹਾ ਉਹਨਾਂ ਨੇ ਵੀ ਤੂੰ ਆ ਕੇ ਜੰਗ ਕਰਾ ਉਹ ਤੋਂ ਬਾਅਦ ਫਿਰ ਭਪੀਖਣ ਨੂੰ ਕਿਉਂ ਆਖਿਆ। ਭੇਦ ਭਪੀਖਣ ਗੁਰਮੁਖ ਪ੍ਰਚਾਇਣ ਸਤਿਗੁਰ ਬਾਣੀ ਵਿੱਚ ਕਹਿੰਦੇ ਨੇ ਕਹਿੰਦੇ ਭਪੀਖਣ ਨੇ ਭੇਦ ਦਿੱਤਾ ਰਾਮ ਜੀ ਨੂੰ ਤੇਰੇ ਉੱਪਰ ਵੀ ਸੰਜੋਗ ਪਾਈ ਹੇਠਾਂ ਵੀ ਪਾਈ ਧੋਖਾ ਕਰਕੇ ਮੈਂ ਖੇਤ ਦਾ ਹਿੱਸਾ ਖਾਲੀ ਕਰਾਇਆ ਇੱਥੇ ਤੀਰ ਮਾਰੋ ਇੱਥੇ ਅੰਮ੍ਰਿਤ ਹੈ। ਸਾਰੀ ਜ਼ਿੰਦਗੀ ਰਾਮ ਜੀ ਲਾ ਲੈਂਦੇ ਰਾਵਣ ਨੂੰ ਮਾਰ ਨਹੀਂ ਸਕਦੇ ਸੀ ਧੋਖੇ ਨਾ ਮਾਰਿਆ। ਵੱਡੇ ਵੱਡੇ ਯੋਧੇ ਮਰੇ ਧੋਖੇ ਨਾਲ ਮਰੇ ਜਦ ਵੀ ਮਰੇ ਤੇ ਅੱਜ ਇੱਥੇ ਵੀ ਧੋਖਾ ਕਰਨ ਵਾਸਤੇ ਪਹੁੰਚੇ ਹੋਏ ਜੇ ਇਹ ਧੋਖਾ ਨਾ ਕਰਨ ਤੇ ਜਰਾ ਸੰਦ ਮਰ ਨਹੀਂ ਸਕਦਾ। ਰੱਬ ਦੇ ਪਿਆਰਿਆਂ ਦੇ ਤੈਨੂੰ ਬਚਨ ਹੋਏ ਨੇ ਸੁਨਤ ਸ਼ਿਆਮ ਕੰਨ ਪੁਨਹਿ ਬਖਾਨਾ ਕਿਉਂ ਅਸ ਕਰ ਤੋ ਮਾਨ ਬਹਾਨਾ। ਤੇ ਫੇਰ ਕ੍ਰਿਸ਼ਨ ਬੋਲੇ ਕਹਿੰਦਾ ਕਿਹੜਾ ਮਾਨ ਕਰਦਾ ਤੂੰ ਜਰਾ ਸੰਦ। ਵੱਡੇ ਵੱਡੇ ਰਾਜੇ ਧਰਤੀ ਤੋਂ ਆਏ ਤੇ ਧਰਤੀ ਤੇ ਤੁਰ ਗਏ ਜਰਾ ਸੰਦ ਬੋਲਿਆ ਕਹਿੰਦਾ ਤੂੰ ਵੀ ਤੇ ਰਾਜ ਪਿੱਛੇ ਭਟਕਦਾ ਫਿਰਦਾ ਆਖੋ ਸਤਨਾਮ ਤੂੰ ਘਰ ਬਹਿ ਕੇ ਭਗਤੀ ਕਿਉਂ ਨਹੀਂ ਕਰਦਾ ਤੂੰ ਕਿਉਂ ਲਈ ਫਿਰਦਾ ਇਹਨਾਂ ਨੂੰ ਨਾਲ। ਜੇ ਤੂੰ ਭਗਵਾਨ ਦਾ ਰੂਪ ਹੈ ਭਗਤੀ ਵਾਲਾ ਹੈ ਤੇ ਘਰੇ ਬਹਿ ਕੇ ਸਿਮਰਨ ਕਰ ਤੇਰੇ ਅੰਦਰ ਲਾਲਚ ਕਿਉਂ ਆਇਆ ਰਾਜ ਦਾ। ਫਿਰ ਜੇ ਕ੍ਰਿਸ਼ਨ ਨੂੰ ਗੁੱਸਾ ਆ ਗਿਆ ਕਹਿੰਦਾ ਚੱਲ ਭੀਮ ਫਿਰ ਹੱਥ ਪੱਤੇ ਕਰੇ ਨੂੰ ਧਾਰਾ। ਭੀਮ ਕਹਿੰਦਾ ਜੇ ਸਮਾਂ ਨਹੀਂ ਹੋਇਆ ਆਪਾਂ ਜੰਗ ਬਾਰੇ ਸੋਚਦੇ ਹਾਂ। ਜਰਾ ਸੰਤ ਨੂੰ ਗੁੱਸਾ ਆਇਆ ਹੋਇਆ
ਕਹਿੰਦਾ ਕ੍ਰਿਸ਼ਨ ਜੀ ਮੈਂ ਕਹਿੰਦਾ ਤੁਸੀਂ ਤਾਂ ਨਹੀਂ ਆ ਜਾਓ, ਆਖੋ ਸਤ ਨਾਮ ਤੇ ਨਹੀਂ ਆਓ ਮੇਰੇ ਨਾਲ, ਮੈਂ ਕੱਲਾ ਬਹੁਤ ਹਾਂ। ਤ੍ਰਿਪਤ ਬਲੀਅਤ ਭਏ ਅਨੇਕ, ਅੰਤ ਕਾਲ ਮਹਿ ਰਹਿਓ ਨਾ ਏਕ। ਲੜਨਾ ਵੀ ਚਾਹੁੰਦੇ ਨੀ, ਸੋਚਦੇ ਨੀ, ਗੱਲਾਂ ਨਾਲ ਹੀ ਸਰਦੇ ਨੇ। ਕ੍ਰਿਸ਼ਨ ਕਹਿੰਦਾ ਵੱਡੇ ਵੱਡੇ ਰਾਜੇ ਦੁਨੀਆਂ ਤੇ ਆਏ, ਸਭ ਤੁਰ ਕੇ ਇੱਥੋਂ ਸਦਾ ਕੋਈ ਨੀ ਰਹਿੰਦਾ। ਤੇ ਜਰਾ ਸੰਤ ਕਿਹੜਾ ਘੱਟ ਸੀ, ਕਹਿੰਦਾ ਬੜੇ ਭਗਵਾਨ ਜਗ ਤੇ ਆਏ, ਇੱਥੇ ਰਿਹਾ ਦੱਸ ਕੌਣ ਹੈ। ਭਗਤੀ ਵਾਲੇ ਵੀ ਬਹੁਤ ਆਏ ਨੇ, ਸੰਸਾਰੀ ਵੀ ਬੜੇ ਆਏ ਨੇ। ਉੱਥੇ ਬਾਣੀ ਨੇ ਵੀ ਕਿਹਾ ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰੀ ਹੈ। ਜੋ ਜਗ ਤੇ ਆਇਆ ਜਾਣਾ ਤੇ ਹੈ ਹੀ ਆ, ਭਾਵੇਂ ਉਹ ਕ੍ਰਿਸ਼ਨ ਸੀ, ਉਹ ਰਾਮ ਸੀ, ਰਾਮ ਗਏ, ਰਾਵਣ ਗਏ, ਜਾਗੋ ਬਹੁ ਪਰਿਵਾਰ, ਕਹੋ ਨਾਨਕ ਫਿਰ ਕੱਛ ਨਹੀਂ ਸੁਪਨੇ। ਜਿਉਂ ਸੰਸਾਰ ਆ, ਸੰਸਾਰ ਇੱਕ ਸੁਪਨਾ ਹੈ। ਤੁਸੀਂ ਕਹੋਗੇ ਜੀ ਜੇ ਦੁਨੀਆਂ ਸੁਪਨਾ ਤੇ ਫਿਰ ਹਕੀਕਤ ਕਿਉਂ ਹੈ, ਸਾਹਮਣੇ ਕਿਉਂ ਦਿਸਦੀ ਹੈ? ਧਿਆਨ ਦੇਣਾ ਜੀ, ਜਿਸ ਵੇਲੇ ਆਪਾਂ ਸੁਪਨੇ ਵਿੱਚ ਹੁੰਦੇ ਆ, ਉਦੋਂ ਡਰਦੇ ਕਿਉਂ? ਭੱਜਦੇ, ਸਾਡੇ ਪਿੱਛੇ ਕੁੱਤਾ ਲੱਗ ਗਿਆ, ਸ਼ੇਰ ਲੱਗ ਗਿਆ, ਮੈਂ ਪਹਾੜਾਂ ਚ ਕਰਦਾ, ਮੈਂ ਸੁਖੀ ਹਾਂ, ਮੈਂ ਦੁਖੀ, ਉਦੋਂ ਕਿਉਂ ਕੰਬਦੇ? ਜਦੋਂ ਤੱਕ ਸੁਪਨਾ ਚੱਲਦਾ ਹੈ ਉਦੋਂ ਤੱਕ ਸੱਚਾ ਹੀ ਲੱਗਦਾ। ਸਾਇੰਸ ਤੋਂ ਪੁੱਛੋ, ਅਜਦੀ ਤੋਂ, ਉਦੋਂ ਤੱਕ ਸੱਚਾ ਹੈ, ਸੱਚਾ ਹੀ ਡਰ ਹੈ, ਸੱਚਾ ਹੀ ਖਤਰਾ ਹੈ। ਸੁਪਨੇ ਦੇ ਵਿੱਚ ਸਭ ਕੁਝ ਸੱਚਾ ਹੈ ਜੋ ਦਿਸ ਰਿਹਾ, ਪਰ ਜਿਸ ਵੇਲੇ ਜਾਗ ਖੁੱਲੇ, ਅੱਖ ਖੁੱਲੇ, ਸੁਪਨਾ ਸ਼ੁਭੰਤਰ ਦਿਸਦਾ ਹੀ ਨੀ ਕਦੇ, ਸਭ ਕੁਝ ਖਤਮ। ਜਦੋਂ ਤੱਕ ਜ਼ਿੰਦਗੀ ਜੀ ਰਹੇ ਹਾਂ, ਸਭ ਕੁਝ ਸੱਚਾ ਲੱਗਦਾ। ਜਦੋਂ ਅੱਖਾਂ ਵੀਚ ਗਏ, ਸੁਪਨਾ ਵੀ ਟੁੱਟ ਜਾਣਾ, ਆਖੋ ਸਤਨਾਮ। ਸੁਪਨਾ ਹੀ ਆ ਉਹ, ਮਰਿਆ ਤੋਂ ਬਾਅਦ ਸਰੀਰ ਮੇਰਾ ਨੀ, ਧਰਤੀ ਮੇਰੀ ਨੀ, ਪਰਿਵਾਰ ਮੇਰਾ ਨੀ, ਮਿੱਤਰ ਮੇਰੇ ਨੀ, ਰੂਹ ਮੇਰੀ ਨੀ, ਤੇ ਹੈ ਕੀ ਹੈ? ਇੱਕ ਸੁਪਨਾ ਸੀ, ਉਹ ਸੁਪਨਾ ਟੁੱਟ ਗਿਆ। ਸੰਸਾਰ ਦਾ ਹੁਣ ਹੈ ਹੀ ਕੋਈ ਆਪਣਾ ਨੀ। ਦੱਸੋ, ਮਰਿਆ ਤੋਂ ਬਾਅਦ ਕਦੋਂ ਕਿਸੇ ਕੋਲ ਕੋਈ ਆਇਆ ਵੀ ਬਾਪੂ ਜੀ ਰੋਟੀ ਖਵਾ ਮੈਨੂੰ, ਆਇਆ ਕੋਈ? ਨਹੀਂ ਨਹੀਂ, ਧਰਮ ਦੇ ਨਾਮ ਤੇ ਜਿੰਨਾ ਮਰਜ਼ੀ ਕੋਈ ਕਹੀ ਜਾਏ, ਫਲਾਣੇ ਨੂੰ ਰੋਟੀ ਖਵਾ ਦਿਓ, ਫਲਾਣੇ ਦਾ ਦੀਵਾ ਜਗਾ ਦਿਓ, ਇਹ ਤੇ ਆਮ ਗੱਲਾਂ ਮੂਰਖ ਬਣਾਉਣ ਵਾਲੀਆਂ। ਪਰਮਾਤਮਾ ਦੀ ਸ੍ਰਿਸ਼ਟੀ ਵਿੱਚ ਐਡਾ ਕੋਈ ਭੂਤ ਪ੍ਰੇਤ ਵਿਹਲਾ ਵੀ ਬੈਠਾ ਵੀ ਰੋਟੀਆਂ ਖਾਣ ਤੁਹਾਡੇ ਘਰੇ ਆਊ? ਉਹ ਤੇ ਜਿਸ ਦਿਨ ਮਰਿਆ ਧਰਮ ਰਾਜ ਦੀ ਕਚਹਿਰੀ ਵਿੱਚ ਗਿਆ, ਉਹ ਤੋਂ ਬਾਅਦ ਪਤਾ ਨੀ ਕਿੱਥੇ ਕੁੱਤਾ ਬਿੱਲਾ ਬਣਿਆ ਫਿਰਦਾ, ਤੁਹਾਡੇ ਪਰੌਂਠਿਆਂ ਤੇ ਬੈਠਾ ਰਹੋ। ਇੱਕ ਭੁਲੇਖਾ ਪਾਲਿਆ, ਧਰਮ ਨੂੰ ਵਰਤਿਆ ਗਿਆ, ਲੋਕਾਂ ਨੂੰ ਵਰਤਿਆ। ਹੁਣ ਇੱਥੇ ਕ੍ਰਿਸ਼ਨ ਜੀ ਉਹਦੇ ਸਾਥੀ ਖੜੇ, ਗੱਲਾਂ ਨਾਲ ਟਾਲਦੇ ਨੇ, ਕਹਿੰਦੇ ਇੱਥੇ ਬਹੁਤ ਆਏ, ਬਹੁਤ ਤੁਰ ਗਏ ਨੇ। ਤੋ ਦਾ ਬਲ ਜੇ ਹਮਰੇ ਮਾਹੈ, ਤੁਮ ਸਮ ਸੂਰ ਲਰਨ ਕਿਮ ਚਾਹੈ। ਫਿਰ ਕ੍ਰਿਸ਼ਨ ਜੀ ਅੱਗੋਂ ਕਹਿੰਦਾ ਕੋਈ ਗੱਲ ਨੀ, ਜੇ ਮੇਰੇ ਵਿੱਚ ਬਲ ਨੀ ਤਾਂ ਕੀ ਹੋਇਆ? ਮੰਨ ਗਿਆ ਸਿੱਧੀ ਉਹ, ਕਹਿੰਦਾ ਜੇ ਮੇਰੇ ਚ ਬਲ ਨੀ ਫੇਰ ਕੀ ਹੋਇਆ? ਉਹ ਰੱਬ ਨੇ ਕਿਸੇ ਨੂੰ ਮਾਰਨ ਵਾਸਤੇ ਕੋਈ ਨਾ ਕੋਈ ਬਣਾਇਆ ਹੀ ਹੁੰਦਾ। ਸਤਨਾਮ। ਜਰਾ ਸੰਤ ਗੁੱਸੇ ਚ ਕਹਿੰਦਾ ਕ੍ਰਿਸ਼ਨ ਜੀ ਤੂੰ ਭਾਵੇਂ ਆਪਣੇ ਵਰਗੇ ਹਜ਼ਾਰ ਲਿਆ, ਮੈਨੂੰ ਫਰਕ ਨੀ ਕੋਈ ਪੈਂਦਾ, ਮੈਂ ਤੈਨੂੰ ਅਜੇ ਵੀ ਵੱਡਾ ਮੌਕਾ ਦਿੰਦਾ ਹਾਂ। ਦੁਸ਼ਟ ਦਮਨ ਮਮ ਨਾਮ ਸਦੀਵਾ, ਪ੍ਰਗਟ ਕ੍ਰਿਸ਼ਨ ਤਨ ਮੈਂ ਅਬਥੀਵਾ। ਕ੍ਰਿਸ਼ਨ ਬੋਲਿਆ, ਕਹਿੰਦਾ ਮੈਂ ਦੁਸ਼ਟ ਦਮਨ ਹਾਂ, ਮੈਂ ਤੈਨੂੰ ਮਾਰ ਕੇ ਜਾਵਾਂਗਾ। ਜਰਾ ਸੰਤ ਕਹਿੰਦਾ ਜੇ ਤੂੰ ਦੁਸ਼ਟ ਦਮਨ ਤੇ ਮੇਰੇ ਸਾਹਮਣੇ ਸਿੱਧਾ ਹੋ ਗਈ, ਤੂੰ ਹੀ ਆ ਪਹਿਲਾਂ। ਕਹਿੰਦਾ ਨਹੀਂ ਨਹੀਂ, ਰੱਬ ਨੇ ਸਾਨੂੰ ਭੇਜਿਆ ਵੀ ਬੰਦੇ ਤੋਂ ਬੰਦਾ ਮਰਾਉਣਾ, ਸਤਨਾਮ। ਆਪ ਨੀ ਲੜਨਾ, ਇਹ ਹੁੰਦੀ ਕਮਜ਼ੋਰ ਬੰਦਿਆਂ ਦੀ ਗੱਲ ਵੀ ਆਈ ਤੈਨੂੰ ਵੇਖਾਂਗੇ। ਅਮਰੀਰ ਫਿਰਦੀ ਨਾ ਅੱਜ ਕੱਲ, ਕਿਸੇ ਨੂੰ ਇਹ ਕਹਿੰਦਾ ਗੱਡੀ ਭਰੀ ਫਿਰਦੇ, ਕਹਿੰਦੇ ਇਹਨੇ ਸਾਨੂੰ ਕੁੱਟਿਆ ਸੀ, ਇਹਨੂੰ ਕੁੱਟਣਾ। ਆਪ ਆਉਂਦਾ ਕੋਈ ਸਾਹਮਣੇ? ਆਪ ਨੀ ਆਉਂਦਾ, ਦੂਜੇ ਨੂੰ ਕਹਿੰਦਾ ਲੜ ਪਾਈ ਇਹਨੇ ਮੈਨੂੰ ਆਏ ਕਿਹਾ ਸੀ ਤੂੰ ਮਾਰ ਇਹਦੇ ਡਾਂਗ ਜਾ ਕੇ। ਇਹ ਕਮਜ਼ੋਰ ਲੋਕਾਂ ਦੀਆਂ ਗੱਲਾਂ ਨੇ। ਕ੍ਰਿਸ਼ਨ ਕਹਿੰਦਾ ਮੈਂ ਅਵਤਾਰੀ ਪੁਰਸ਼ ਹਾਂ, ਮੈਂ ਤੇ ਕਿਸੇ ਦਾ ਮਾੜਾ ਸੋਚਦਾ ਹੀ ਨੀ, ਕਰ ਸਕਦੇ ਹਾਂ ਮਾੜਾ ਸੋਚੀ ਦਾ ਨਹੀਂ ਹੁੰਦਾ। ਕਹਿੰਦਾ ਮੇਰੇ ਜਿਹੜੇ ਦੋ ਸਾਥੀ ਨੇ ਸਭ ਕੁਝ ਇਹਨਾਂ ਨੇ ਕਰਨਾ ਹੈ। ਭੀਮ ਸੈਨ ਇਹੋ ਦੇਖੋ ਸੂਰਾ, ਦੁੱਧਿਓ ਅਰਜਨ ਲੱਖ ਬਲ ਪੂਰਾ। ਜਰਾ ਸੰਤ ਨੇ ਵੀ ਬੇਇੱਜ਼ਤੀ ਕਰਨ ਲੱਗੇ, ਟਾਈਮ ਨੀ ਲਾਇਆ। ਕਹਿੰਦਾ ਤੂੰ ਤੇ ਹੱਡੀ ਜਿਹਾ ਹੀ ਲੱਗਦਾ ਹੈ, ਆ ਤੇਰੇ ਨਾਲ ਦੋ ਹੱਡੇ ਕੱਟੇ ਜੇ ਜ਼ਰੂਰ ਫੜਦੇ ਆ। ਆਖੋ ਸਤਨਾਮ। ਆ ਭੀਮ ਵੱਲ ਵੇਖ ਕੇ ਤੇ ਲੱਗਦਾ ਵੀ ਲੜ ਸਕਦੇ ਮੇਰੇ ਨਾਲ। ਕਹਿੰਦਾ ਤੂੰ ਤੇ ਇੱਕ ਮੁੱਕੀ ਨੀ ਮਾਰਨੀ। ਕ੍ਰਿਸ਼ਨ ਨੇ ਵੇਖਿਆ ਵੀ ਬੇਇੱਜ਼ਤੀ ਬਹੁਤ ਜ਼ਿਆਦਾ ਹੋ ਗਈ। ਕਹਿੰਦਾ ਭੀਮ ਪਾਸਤ ਤੋਂ ਥੱਲੇ ਸਿੱਟ ਲੈ। ਭੀਮ ਕਹਿੰਦਾ ਗੁਰੂ ਜੀ ਕਿੱਡਾ ਸੌਖਾ ਨੀ, ਮੈਂ ਇਹਦੇ ਇੱਕ ਮਾਰੂ, ਇਹਦੇ ਬੰਦੇ 50 ਮਾਰਨਗੇ। ਆਖੋ ਸਤਨਾਮ। ਪਰਮਿਸ਼ਨ ਤੇ ਲੈ ਲਓ ਨਾ, ਰਲ ਮਿਲ ਕੇ ਆਪਾਂ ਜੰਗ ਕਰੀਏ। ਇਹਨੂੰ ਆਪਣੇ ਨਾਮ ਬਤਾਏ, ਦੋਹੇ ਮਹਿ ਕਰੋ ਜੋ ਇੱਕ ਮਨ ਭਾਏ। ਆਖਿਰਕਾਰ ਕ੍ਰਿਸ਼ਨ ਜੀ ਨੇ ਚਲਾਕੀ ਖੇਡੀ ਵੀ ਹੁਣ ਗੱਲ ਤਿੰਨਾਂ ਤੇ ਆ ਗਈ। ਕਹਿੰਦਾ ਜੀ ਇਹਦਾ ਨਾਮ ਭੀਮ ਹੈ, ਇਹਦਾ ਨਾਮ ਅਰਜਨ ਹੈ, ਦੋਨਾਂ ਚੋਂ ਇੱਕ ਬੰਦਾ ਪਸੰਦ ਕਰ ਲਓ, ਕਿਹਦੇ ਨਾਲ ਲੜਨਾ ਹੈ?
ਜਰਾ ਸੰਧ ਕਹਿੰਦਾ ਓਏ ਮੈਂ ਤੈਨੂੰ ਕਦੋਂ ਦਾ ਕਹੀ ਜਾਂਦਾ ਤੁਸੀਂ ਤਿੰਨ ਹੀ ਆ ਜਾਓ। ਕਹਿੰਦਾ ਜੀ ਤਿੰਨ ਦੇ ਮਾੜੇ ਹੁੰਦੇ ਆ ਕੋਈ ਸੱਤ ਨਾ ਹੁੰਦਾ, ਤਿੰਨਾਂ ਨਾਲ ਹੀ ਲੜਨਾ। ਜੇ ਤਿੰਨੇ ਲੜਾਂਗੇ ਤੇ ਕੰਮ ਔਖਾ ਹੋ ਜੂਗੇ। ਬ੍ਰਾਹਮਣਾਂ ਦਾ ਹੀ ਬਗਾਂਡਾ ਹੈ ਜੀ ਆਹ ਤਿੰਨ ਹੋ ਗਏ ਮਾੜੇ ਨੇ। ਇਹੀ ਕੰਮ ਹੈ। ਮੈਂ ਤੇ ਇੱਕ ਗੱਲ ਪੁੱਛਦਾ, ਜਦੋਂ ਆਨੰਦ ਕਾਰਜ ਕਰਾਉਂਦੇ ਉਦੋਂ ਜਿਹੜੇ ਰਾਗੀ ਸਿੰਘ ਤਿੰਨੇ ਬੈਠੇ ਉਹਦੇ ਇੱਕ ਨੂੰ ਉਠਾਵਿਆ ਕਰੋ ਵੀ ਬਾਬਾ ਜੀ ਤਿੰਨ ਮਾੜੇ ਸਾਡਾ ਤੇ ਸ਼ਗਨਾਂ ਦਾ ਕੰਮ ਹੈ, ਜਾਂ ਤਬਲੇ ਵਾਲਾ ਠਾਓ ਜਾਂ ਬਾਜੇ ਵਾਲਾ ਠਾਓ ਨਾ। ਇਹ ਤੇ ਮੈਨੂੰ ਲੱਗਦਾ ਤੁਸੀਂ ਕਦੇ ਸੋਚਿਆ ਹੀ ਨੀ। ਆਖੋ ਸੱਤ ਨਾਮ ਕਹਿੰਦੇ ਦੁਨੀਆਂ 'ਚ ਰੌਲਾ ਪਾਉਂਦੇ ਫਿਰਦੇ ਜੀ। ਤਿੰਨ ਚੀਜ਼ਾਂ ਮਾੜੀਆਂ ਨੇ, ਛਿੱਕ ਮਾਰੀ ਮਾੜੀ ਹੈ। ਮੈਂ ਇੱਕੋ ਬੇਨਤੀ ਤੁਹਾਨੂੰ ਕਹੂੰ, ਜੇ ਭਾਈ ਤਿੰਨੇ ਮਾੜੀਆਂ ਉਹਨਾਂ ਨੂੰ ਬੇਨਤੀ ਕਰਿਆ ਕਰੋ, ਬਾਬਾ ਜੀ ਇੱਕ ਬਾਜਾ ਥੱਲੇ ਰੱਖ ਲਓ, ਪੈਸੇ ਭਾਵੇਂ ਵੱਧ ਲੈ ਲਿਓ, ਆਹ ਕੰਮ ਨਾ ਕਰਿਓ ਤਿੰਨਾਂ ਇੱਥੇ ਮਾੜਾ ਹੁੰਦਾ। ਕ੍ਰਿਸ਼ਨ ਜੀ ਨੇ ਗੱਲ ਟਾਲੀ, ਇਹ ਤੇ ਟਾਲਣ ਦਾ ਹੀ ਕੰਮ ਹੁੰਦਾ। ਜੇ ਤੀਜਾ ਬੰਦਾ ਨਹੀਂ ਲਗਾਉਣਾ ਤਾਂ ਕਹੀਦਾ ਇੱਕ ਮੋਟਰਸਾਈਕਲ ਤੇ ਤਿੰਨ ਨਹੀਂ ਪੈਂਦੇ। ਕਹਿੰਦੇ ਨਾ ਜੀ ਤਿੰਨ ਨਹੀਂ ਬੈਠੀ ਤੇ ਮਾੜਾ ਹੁੰਦਾ, ਸ਼ੌਕਰ ਮਾੜੇ ਨੇ, ਚਲਾਨ ਹੋ ਜੂਗਾ, ਤੀਜਾ ਥੋੜੀ ਮਾੜਾ। ਮਾੜਾ ਸੀ ਉਹ ਜਿਹੜਾ ਚੌਂਕ ਤੇ ਮਾਮਾ ਖੜੇ ਆ ਕੇ ਸੱਤ ਨਾਮ, ਇਹਨੇ ਹੱਥ ਚ ਪਤਾ ਫੜਾ ਦੇਣਾ ਵੀ ਚੱਲ ਹੁਣ ਘਰੇ। ਮਾੜਾ ਇਹੋ ਹੈ, ਐਵੇਂ ਲੋਕਾਂ ਚ ਵਹਿਮ ਪਾਏ ਹੋਏ ਨੇ, ਵਹਿਮਾਂ ਤੋਂ ਬਚੋ। ਜਰਾ ਨੇੜੇ ਆ ਗਿਆ, ਉੱਤਰ ਕੇ ਫੇਰ ਉਹਨਾਂ ਦੇ ਆਸੇ ਪਾਸੇ ਵੇਖਦਾ ਵੀ ਕਿੰਨਾ ਕੁ ਬਲ ਹੈ। ਕਹਿੰਦਾ ਕ੍ਰਿਸ਼ਨ ਜੀ ਚਲੋ ਤੁਹਾਨੂੰ ਤੇ ਮੈਂ 17 ਵਾਰ ਵੇਖ ਲਿਆ, ਤੁਸੀਂ ਕੀ ਸਵਾਹ ਡਾਉਣੀ, ਛੱਡੋ ਇਸ ਗੱਲ ਨੂੰ, ਇਹਨਾਂ ਸੋਹਣਾ ਨੂੰ ਮੇਰੇ ਨਾਲ ਲੜਾ ਦਿਓ। ਕੈਦ ਤੇ ਭੂਪਤ ਸਾਰੇ ਧਰਮ ਰਾਜ ਕੇ ਚਲਵੋ ਅਗਾਰੇ। ਇੱਕੋ ਗੱਲ ਕਹਿ ਦਿੱਤੀ, ਕਹਿੰਦਾ ਇੱਥੇ ਰਿੰਗ ਬਣਾ ਲੈਂਦੇ ਆਪਾਂ, ਅਖਾੜਾ ਮਿੱਟੀ ਪਵਾ ਦਿਓ। ਦੇਖੋ ਜੀ ਫੌਜਾਂ ਨਾਲ ਫੌਜਾਂ ਲੜਾਉਣੀਆਂ ਗੱਲ ਹੋਰ ਹੁੰਦੀ, ਜੰਗ ਦੇ ਅਸੂਲ ਹੋਰ ਹੁੰਦੇ। ਕਹਿੰਦਾ ਘੋਲ ਕਰਾਓ ਇੱਥੇ, ਆਪਾਂ ਤੇ ਜਿਸਮਾਂ ਦਾ ਵੱਲ ਵੇਖਣਾ ਵੀ ਜਰਾ ਸੰਧ ਦਾ ਕਿੰਨਾ, ਭੀਮ ਦਾ ਕਿੰਨਾ, ਅਰਜਨ ਦਾ ਕਿੰਨਾ, ਸ਼ਰਤ ਰੱਖੀ ਗਈ। ਕਹਿੰਦਾ ਜੇ ਤੁਸੀਂ ਹਾਰ ਗਏ ਤੇ ਕੈਦ ਚ ਜਾਓਗੇ। ਕਹਿੰਦੇ ਠੀਕ ਹੈ। ਜਰਾ ਸੰਧ ਕਹਿੰਦਾ ਮੈਂ ਹਾਰ ਗਿਆ, ਮੈਂ ਸਾਰਿਆਂ ਨੂੰ ਆਜ਼ਾਦ ਕਰ ਦਿਆਂਗਾ, ਸਦ ਨਾਮ ਜਿੰਨੇ ਅੰਦਰ ਕੀਤੇ ਮੈਂ ਸਭ ਦੀ ਖਲਾਸੀ ਕਰ ਦਿਆਂਗਾ। ਲੋ ਜੀ ਸਮਾਂ ਰੱਖਿਆ ਗਿਆ, ਭੋਜਨ ਪਾਣੀ ਇਹਨਾਂ ਨੂੰ ਛਕਾਇਆ, ਉਹਦੇ ਅੰਦਰ ਵੈਰ ਨਹੀਂ। ਜਿਹੜਾ ਵੈਰ ਕਮਾਉਂਦਾ ਹੋਵੇ ਉਹਦੇ ਇੱਕ ਪੱਲ ਵਸਾ ਨਹੀਂ ਕਰਦਾ, ਉਹਦੀ ਮਾਰ ਕੇ ਪਾਸੇ ਕਰਦਾ। ਜਰਾ ਸੰਧ ਨੇ ਲੰਗਰ ਵੀ ਛਕਾਇਆ, ਭੋਜਨ ਵੀ ਛਕਾਇਆ, ਖੁੱਲੀ ਗਰਾਊਂਡ ਵਿੱਚ ਸਾਰੇ ਪਿੰਡ ਨੂੰ ਸੱਦਾ ਦਿੱਤਾ। ਕਹਿੰਦਾ ਜੇ ਮੈਂ ਹਾਰਿਆ ਤੇ ਮੇਰੀ ਕਮਜ਼ੋਰੀ ਲੋਕ ਵੇਖਣ, ਜੇ ਇਹ ਹਾਰੇ ਤੇ ਇਹਨਾਂ ਦਾ ਪਤਾ ਲੱਗੇ। ਸੂਰਮੇ ਕੌਣ ਹੁੰਦੇ ਜਿਹੜੇ ਪਿੜਾਂ ਚ ਘੁਲਦੇ, ਪਾਊਡਰ ਪਾਊਡਰ ਖਾ ਕੇ ਬਾਡੀਆਂ ਬਣਾਈਆਂ, ਸੂਰਮੇ ਨਹੀਂ ਬਣਦੇ। ਘੋਲ ਕਬੱਡੀ ਦੇ ਕੀਤੇ ਹੁਣ ਪਤਾ ਫੇਰ ਲੱਗਦਾ। ਹੁਣ ਪਹਿਲਵਾਨ ਸੀ ਇਹਨਾਂ ਵਿੱਚੋਂ ਭੀਮ, ਜਿਹਦੇ ਬਾਰੇ ਸੁਣਿਆ ਪੁੱਛਾਂ ਤੋਂ ਚੱਕ ਕੇ ਜੀ ਹਾਥੀ ਉੱਤੇ ਚੜ੍ਹਾ ਤੇ ਸੁਣਿਆ, ਇਹ ਇਤਿਹਾਸ ਆ, ਇੱਦਾਂ ਵੀ ਸੱਚ ਨਹੀਂ ਹੁੰਦਾ। ਭੀਮ ਇੱਕ ਹਾਥੀ ਹਾਲਾਂਕਿ ਵਿਖਾ ਦੇ ਤੇ ਹਾਥੀ ਉਸਮਾਨ ਤੇ 30 ਚੜ੍ਹਾਉਣੇ ਕੋਈ ਸੌਖੀ ਗੱਲ ਹੈ? ਦੇਖੋ ਜੀ ਕੁਛ ਗੱਲਾਂ ਹੁੰਦੀਆਂ ਨੇ, ਕਈ ਗੱਲਾਂ ਨੂੰ ਮਸਾਲਾ ਲਾਇਆ ਜਾਂਦਾ। ਕੁਛ ਗੱਲਾਂ ਸਨਾਤਨ ਮਤ ਵਿੱਚ ਕੁਛ ਗੱਲਾਂ ਨੇ ਜੋ ਗੁਰਬਾਣੀ ਨੇ ਮੰਨੀ ਹੈ, ਬਾਕੀ ਊਟ ਪਟਾਂਗ ਹੈ ਜੀ। ਮੱਛੀ ਦੇ ਪੇਟ ਤੋਂ ਫਲਾਣਾ ਪੈਦਾ ਹੋ ਗਿਆ, ਅੱਜ ਦੀ ਸੰਖ ਪੈਦਾ ਨਹੀਂ ਕਰ ਸਕੀ। ਬੰਦੇ ਦਾ ਬੱਚਾ ਮੱਛੀ ਦੇ ਪੇਟ ਤੋਂ ਕਿੱਥੋਂ ਪੈਦਾ ਹੋ ਜੂ? ਹੈ ਕੋਈ ਟੈਕਨੋਲੋਜੀ ਅਜੇ ਤੱਕ? ਇੱਦਾਂ ਕੁਛ ਗੱਲਾਂ ਊਲ ਫਜ਼ੂਲ ਹੁੰਦੀਆਂ ਨੇ, ਜਿਹਨਾਂ ਦੇ ਮਾਂ ਬਾਪ ਦਾ ਵੀ ਪਤਾ ਹੁੰਦਾ, ਉਹਨਾਂ ਬਾਰੇ ਕਹਿ ਦਈਦਾ ਇਹ ਪਵਨ ਪੁੱਤਰ ਆ, ਖੋ ਸੱਤ ਨਾਮ ਇਹ ਹਵਨ ਪੁੱਤਰ ਹੈ। ਪਤਾ ਨਹੀਂ ਲੱਗਿਆ ਬਾਪੂ ਕੌਣ ਆ, ਬੇਬੇ ਕੌਣ ਹੈ, ਬਸ ਹਵਨ ਪੁੱਤਰ ਪਵਨ ਪੁੱਤਰ। ਗੁੱਸਾ ਨਾ ਜੀ ਕੋਈ ਕਰੇ, ਉਹ ਹੈ ਗੱਲਾਂ ਸੱਚੀਆਂ ਨੇ, ਜੇ ਪਰਦਾ ਪਾਉਣਾ ਤੇ ਫਿਰ ਮੰਨੀ ਜਾਓ ਠੀਕ ਹੈ ਸੱਤ ਹੈ। ਕ੍ਰਿਸ਼ਨ ਜੀ ਅੰਦਰੋਂ ਖੁਸ਼ ਨੇ, ਕਿਉਂ ਖੁਸ਼ ਨੇ? ਜਰਾ ਸੰਧ ਦੇ ਸਾਹਮਣੇ ਜਿਹੜੇ ਉਹਨੂੰ ਪਤਾ ਵੀ ਮੈਨੂੰ ਇਹਦੀ ਕਮਜ਼ੋਰੀ ਪਤਾ ਲੱਗ ਗਈ, ਪੁੱਛਿਆ ਕੀ ਤੂੰ ਹੈ? ਗੰਗਾ ਦੇ ਕਿਨਾਰੇ ਜਦੋਂ ਆਏ ਇੱਥੋਂ ਦੇ ਲੋਕਾਂ ਨੂੰ ਪੁੱਛਿਆ ਇਹਦੀ ਕਮਜ਼ੋਰੀ ਕੀ, ਕਹਿੰਦੇ ਦੋ ਧੜਾਂ ਦੇ ਕਰਕੇ ਜੁੜਿਆ ਹੋਇਆ ਇਹਦੀ ਕਮਜ਼ੋਰੀ ਹੈ। ਜਰਾ ਸੰਧ, ਸੰਧ ਨਾਮ ਜੋੜਦਾ, ਜਰਾ ਨਾਮ ਰਾਕਸ਼ਣੀ ਦਾ, ਜਿਸ ਰਾਕਸ਼ਣੀ ਨੇ ਜੋੜਿਆ ਦੋ ਹਿੱਸਿਆਂ ਤੋਂ ਜਰਾ ਸੰਧ ਬਣਿਆ। ਕਹਿੰਦੇ ਮਲ ਅਖਾੜਾ ਤਿਆਰ ਕੀਤਾ, ਜਿੱਤ ਹਾਰ ਦੀ ਬਾਜੀ ਲਾ ਲਈ, ਜੀਵ ਹੋ ਜਗ ਮਹਿ ਰਹੋ ਚਿਰਕਾਲਾ, ਭੋਗ ਹੋ ਰਾਜ ਆਨੰਦ ਵਿਸਾਲਾ। ਤੇ ਕ੍ਰਿਸ਼ਨ ਅਜੇ ਵੀ ਕਹੀ ਜਾਂਦਾ, ਕਹਿੰਦਾ ਜੇ ਜ਼ਿੰਦਗੀ ਬਚਾਉਣੀ ਤੇ ਵੇਖ ਲਾ, ਪੈਰ ਪਹਿਲਾਂ ਮੇਰੇ ਫੜਦਾ, ਮੇਰੀ ਮਿੰਨਤ ਕਰਦਾ, ਮੈਂ ਤੈਨੂੰ ਜ਼ਿੰਦਗੀ ਦੇ ਸਕਦਾ, ਧਰਮ ਰਾਜ ਤੋਂ ਬਚਾ ਲਾਂਗਾ। ਜਰਾ ਸੰਧ ਕਹਿੰਦਾ ਉਹ ਪਰਾਂ ਹੋ ਤੇਰੇ ਵਰਗੇ ਬਹੁਤ ਆਏ, ਤੂੰ ਸਾਧੂ ਹੋਏਗਾ ਲੋਕਾਂ ਲਈ ਹੋਏਗਾ, ਮੈਂ ਵੀ ਤੇ ਸਾਧੂ ਦਾ ਬਚਨ ਕਮਾਇਆ, ਜ਼ਿੰਦਗੀ ਚ ਪਾਪ ਕੀਤਾ ਕੋਈ ਨੀ, ਦਿਨ ਰਾਤ ਪੁੰਨ ਕਮਾਏ ਨੇ। ਨਾਹੇ ਤਾਂ ਜੁਦ ਕਰਮੋ ਹਮ ਸਾਥ, ਤ੍ਰੈ ਮਹਿ ਇੱਕ ਸੋਹੇ ਨਰਨਾਥ। ਤੇ ਹੁਣ ਕ੍ਰਿਸ਼ਨ ਜੀ ਨੇ ਤਿੰਨ ਗੱਲਾਂ ਰੱਖਤੀਆਂ, ਜਾਂ ਸਾਡੇ ਇਕੱਲੇ ਬੰਦੇ ਨਾਲ ਲੜੋ, ਜਾਂ ਸਾਡੇ ਨਾਲ ਯੁੱਧ ਕਰੋ, ਜਾਂ ਮਰਨ ਵਾਸਤੇ ਤਿਆਰ ਹੋ ਜਾ।
ਜਿਹੜਾ ਸੰਧ ਨੇ ਸੋਚਿਆ ਜੇ ਫੌਜਾਂ ਨਾਲ ਫੌਜਾਂ ਲੜਾਵਾਂਗੇ ਇਹਨਾਂ ਦਾ ਕੰਮ ਰੋਜ਼ ਦਾ ਹੀ ਹੈ, ਹਾਰ ਕੇ ਫਿਰ ਮਾਫ਼ੀ ਮੰਗ ਲੈਣਗੇ। ਕਿ ਜੇ ਐਕਸਪਰਟ ਨੇ ਪੈਰੀ ਪੈਰ ਚ ਉਹਦੀ ਕਹਿ ਦੇਣਗੇ ਜੀ ਹਾਰ ਗਏ ਮਾਫ਼ ਕਰਿਓ, ਅੱਗੇ ਤੂੰ ਦੇਖਾਂਗੇ ਦੁਬਾਰਾ ਨਹੀਂ ਆਉਂਦੇ। ਜੇ ਮੈਂ ਮੌਤ ਮੰਗਦਾ ਇਹਨਾਂ ਦਾ ਬਚਨ ਪੂਰਾ ਹੋ ਜਾਏਗਾ ਤੇ ਮੇਰੀ ਪਰਚਾ ਚੁਕਾਉਣ ਕੀ ਕਰੇਗਾ, ਮੈਨੂੰ ਹਾਰਿਆ ਸਮਝਣਗੇ। ਮੈਂ ਇਹਨਾਂ ਦਾ ਬਚਨ ਮੰਨ ਕੇ ਸਰੀਰ ਛੱਡ ਸਕਦਾ ਪਰ ਨਹੀਂ ਛੱਡਣਾ। ਜੇ ਮੈਂ ਇਹਨਾਂ ਨਾਲ ਘੁੜਿਆ ਨਾ ਤੇ ਕਹਿਣਗੇ ਮਾੜਾ। ਜਰਾ ਸੰਗ ਕਹਿੰਦਾ ਆਹੀ ਕੰਮ ਠੀਕ ਹੈ, ਮਾਤਾ ਖਾੜਾ ਉੱਥੇ ਲੱਤ ਤੋੜੋ ਬਾਹ ਤੋੜੋ ਸਿਰ ਭੰਨੋ ਕੋਈ ਫਰਕ ਨਹੀਂ, ਸਭ ਕੁਝ ਚੱਲੇਗਾ। ਸੁਨਤ ਭੂਪ ਉਰ ਕ੍ਰੋਧ ਵਧਾਵਾ ਸਭਾ ਛੋਰ ਅੰਦਰ ਪ੍ਰਵਿਸ਼ਾਵਾ। ਕਹਿੰਦੇ ਉਸੇ ਵੇਲੇ ਜਰਾ ਸੰਗ ਆਪਣੇ ਸੰਘਾਸਣ ਤੋਂ ਉੱਠਿਆ, ਬਾਹ ਫੜ ਕੇ ਤਿੰਨਾਂ ਦੀ ਬਾਹਰ ਲੈ ਆਇਆ। ਪਹਿਲਾਂ ਧੱਕੇ ਮਾਰ ਕੇ ਬਾਹਰ ਕੱਢੇ, ਕਹਿੰਦਾ ਇੱਥੇ ਆਓ ਤੁਸੀਂ ਅੰਦਰ ਬੈਠਣ ਦੇ ਲਾਇਕ ਨਹੀਂ। ਲਾਇਆ ਨੇ ਇਹਨਾਂ ਵਿੱਚ ਕ੍ਰਿਸ਼ਨ ਜੀ ਕਹਿੰਦੇ ਹੁਣ ਕੁਰਸੀ ਮੰਗਾ ਦਿਓ ਕੋਈ, ਕਾਹਦੇ ਵਾਸਤੇ ਮੈਂ ਬਹਿ ਕੇ ਦੇਖਣਾ ਹੈ ਜੇ ਕੁਰਸੀ ਨਾ ਲੱਗੀ ਤੇ ਘੜੀਸਾ ਮੈਨੂੰ ਵੀ ਪਾਊਗਾ। ਸਤਨਾਮ ਮੈਂ ਰੱਖ ਦੇ ਬਹਿ ਕੇ ਦੇਖਾਂਗਾ ਜੀ ਕੌਣ ਭਾਰੂ ਹੈ। ਹੁਣ ਇੱਥੇ ਆ ਕੇ ਅੱਜ ਨੂੰ ਸੋਚਦਾ, ਕਹਿੰਦਾ ਅਸੀਂ ਤੇ ਸੋਚਿਆ ਸੀ ਭਗਵਾਨ ਲੜੂਗਾ, ਇਹਨੂੰ ਤੇ ਸਾਨੂੰ ਤੋੜ ਤਾਂਗੇ। ਚਿੰਤਾ ਲੱਗੀ ਹੋਈ ਕਰੀਏ ਤੇ ਕੀ ਕਰੀਏ, ਕੋਲ ਆ ਕੇ ਕਹਿੰਦੇ ਭਗਵਾਨ ਜੀ ਮੰਤਰ ਫੜੀ ਜਾਇਓ, ਅਸੀਂ ਦੋ ਜਣੇ ਘੇਰਾਂਗੇ ਇਹਨੂੰ ਵਕਤ ਪਾਵਾਂਗੇ। ਸੁਤ ਸਹਿਦੇਵ ਆਪਨੋ ਦੇਖਾ ਰਾਜ ਤਿਲਕ ਅਭਿਸ਼ੇਕ ਅਸ਼ੇਖਾ। ਜਦੋਂ ਸਾਰੇ ਮੱਲ ਅਖਾੜੇ ਵਿੱਚ ਆ ਗਏ, ਪੂਰਾ ਪਿੰਡ ਇਕੱਠਾ ਹੋ ਗਿਆ, ਸ਼ਹਿਰ ਇਕੱਠਾ ਹੋ ਗਿਆ, ਜਰਾ ਸਿੰਘ ਨੇ ਹੁਕਮ ਕੀਤਾ ਮੇਰਾ ਪੁੱਤ ਬੁਲਾਓ। ਪੁੱਤ ਦਾ ਨਾਂ ਹੈ ਸਹਿਦੇਵ। ਸਹਿਦੇਵ ਸਹਿਦੇਵ ਨੂੰ ਬੁਲਾਇਆ ਗਿਆ। ਜਰਾ ਸੰਧ ਅੰਤਰਗਾਮੀ ਸੀ, ਰੱਬ ਦੀ ਭਗਤੀ ਵਾਲਾ ਸੀ। ਪੁੱਤ ਦੇ ਕੰਨ ਵਿੱਚ ਕਹਿੰਦਾ ਪੁੱਤਰਾ ਮੇਰਾ ਹੁਣ ਅੰਤਮ ਸਮਾਂ ਨੇੜੇ ਹੈ, ਬਹੁਤ ਸਮਾਂ ਹੋ ਗਿਆ ਦੁਨੀਆ ਤੇ ਰਾਜ ਵੀ ਕਰ ਲਿਆ, ਮੈਂ ਰੱਜ ਚੁੱਕਿਆ, ਅੱਜ ਤੱਕ ਗੱਦੀ ਦਾ ਤਿਲਕ ਤੇ ਸ਼ਾਸਨ ਕਰੀ ਬਾਦਸ਼ਾਹ ਬਣ ਕੇ ਆਪਣੇ ਪਿਤਾ ਨੂੰ ਹੁਣ ਆਗਿਆ ਦੇਣੇ ਆ। ਸਤਨਾਮ ਮੈਂ ਇੱਧਰ ਦੇ ਨੂੰ ਲੈ ਕੇ ਬੈਠਣਾ ਇੱਥੇ। ਪੁੱਤ ਨੇ ਇਸ ਤਰ੍ਹਾਂ ਜੋ ਅੱਥਰੂ ਕੇਰੇ ਉਦੋਂ ਹੱਸ ਕੇ ਕਹਿੰਦਾ ਕੋਈ ਜੰਗ ਜਾਣ ਵਾਲੇ ਬੰਦੇ ਕੋਈ ਆਮ ਨਹੀਂ ਹੁੰਦੇ, ਪੁੱਤਰਾ ਰੋਂਦਾ ਕਿਉਂ ਹੈ, ਸੂਰਵੀਰਤਾ ਤੇ ਸਾਡੇ ਖੂਨ ਵਿੱਚ ਹੈ, ਮਰਨਾ ਸੱਚ ਜਿਉਣਾ ਝੂਠ ਹੁੰਦਾ ਏ। ਹੁਣ ਬਾਹਰ ਆਇਓ ਹਰ ਪਾਸ ਬੋਲਿਓ ਆਪਣੋ ਓਜ ਪ੍ਰਕਾਸ਼। ਕਹਿੰਦੇ ਫੇਰ ਤਖਤ ਦੇ ਕੇ ਪੁੱਤ ਨੂੰ ਇੱਕ ਪਾਸੇ ਬਿਠਾ ਦਿੱਤਾ। ਜਰਾ ਸਿੰਘ ਆਇਆ ਆ ਕੇ ਕਹਿਣ ਲੱਗਿਆ ਤਿਆਰੀ ਕਰ ਲਓ ਆਪਣੀ, ਭੀਮ ਨੇ ਵੀ ਤੇਲ ਤੂਲ ਲਾ ਲਿਆ, ਬਾਹਾਂ ਨੂੰ ਇਹ ਕਿਉਂ ਲਾਇਆ ਜਾਂਦਾ ਵੀ ਮੈਂ ਦੁਸ਼ਮਣ ਦੀ ਪਕੜ ਚਲਾਇਆ ਵਾ, ਸਲਿਪ ਹੋ ਜਾ ਅੱਜ ਕੋਈ ਦਾ ਖੇਡਿਆ ਜਾਏ। ਜਰਾ ਸੰਘ ਨੇ ਵੀ ਕੱਪੜੇ ਲਾਉਣੇ ਸ਼ੁਰੂ ਕਰ ਲਏ, ਉਹਨੇ ਵੀ ਹਲਕੇ ਫੁਲਕੇ ਕੱਪੜੇ ਪਾਏ। ਕਹਿੰਦਾ ਵੇਖੋ ਜੀ ਜਿਹੜਾ ਜਿਹਦੇ ਹੱਥ ਲੱਗੇ ਉਹਨੂੰ ਮਾਰ ਮੁਕਾਵੇ, ਭਾਵੇਂ ਮੈਂ ਆ ਭਾਵੇਂ ਤੁਸੀਂ, ਕੋਈ ਇੱਥੋਂ ਜਿਉਂਦਾ ਜਾਵੇ ਨਾ। ਤੁਮ ਤਿੰਨ ਹੋ ਮੁਝ ਘਰ ਚਲ ਆਏ ਲਰਹੋ ਮੋਹੇ ਤੋਂ ਕ੍ਰੋਧ ਵਧਾਏ। ਇੱਥੇ ਆ ਕੇ ਜਰਾ ਸੰਘ ਨੇ ਇੱਕੋ ਗੱਲ ਆਖੀ, ਕਹਿੰਦਾ ਤੁਸੀਂ ਹੋ ਮੇਰੇ ਮਹਿਮਾਨ, ਜੇ ਇੱਕ ਅੱਧਾ ਬੰਦਾ ਤੁਹਾਡੇ ਚ ਮੇਰੇ ਨਾਲ ਆਇਆ ਮੈਂ ਲੱਤ ਵਾਂ ਤੋੜ ਦੇਣੀ, ਤੁਸੀਂ ਕਹੋਗੇ ਘਰ ਆਏ ਦਾ ਸਤਿਕਾਰ ਨਹੀਂ ਕੀਤਾ, ਫਿਰ ਦੂਜੇ ਪਾਸੇ ਹੋ ਜਾਣਾ ਵੀ ਅਸੀਂ ਪੰਡਤ ਲੋਕ ਸੀ ਸਾਡਾ ਸਤਿਕਾਰ ਨਹੀਂ ਹੋਇਆ ਜੀ, ਮੇਰੇ ਕੋਲ ਧੱਕਾ ਹੋ ਗਿਆ। ਜਿਹੜਾ ਸਿੱਧ ਕਹਿੰਦਾ ਮੈਂ ਲੋਕਾਂ ਸਾਹਮਣੇ ਬੇਨਤੀ ਕਰਦਾ ਭਗਵਾਨ ਜੀ ਕੁਰਸੀਆਂ ਕਰਸੀਆਂ ਛੱਡੋ, ਮੈਨੂੰ ਕੱਲੇ ਨੂੰ ਤਿੰਨੇ ਘੇਰਾ ਪਾ ਲਓ, ਆਖੋ ਸਤਨਾਮ ਰੱਜ ਕੇ ਕੁੱਟੋ ਮੈਨੂੰ ਕੋਈ ਫਰਕ ਨਹੀਂ, ਉਸ ਤੋਂ ਬਾਅਦ ਮੈਂ ਆਪਣੇ ਹੱਥ ਪਕਾਵਾਂਗਾ। ਕ੍ਰਿਸ਼ਨ ਵੀਰ ਆਖੇ ਅਰਜਨ ਨੂੰ, ਕਹਿੰਦੇ ਤੂੰ ਅੱਗੇ ਹੋ। ਅਰਜਨ ਕਹਿੰਦਾ ਜੀ ਭੀਮ ਮੇਰੇ ਨਾਲ ਵੱਧ ਤਾਕਤਵਾਰ ਆ, ਮੇਰੇ ਕੱਲੇ ਤੀਰ ਹੀ ਚਲਾਉ ਨਾ, ਆਖੋ ਸਤਨਾਮ ਮੈਂ ਤੇ ਜੰਗ ਚੁੰਗ ਜੀ ਕੰਮ ਕਰ ਸਕਦਾ, ਕੁੱਟਮਾਰ ਵਾਲਾ ਕੰਮ ਮੇਰੇ ਤੋਂ ਥੋੜੀ ਹੁੰਦਾ। ਗੱਲ ਵੀ ਸੱਚੀ, ਉਹ ਇੱਕ ਬੰਦਾ ਜਿਹੜਾ ਜਿਹੜੇ ਕੰਮ ਚ ਪੱਕਾ ਉਹੀ ਕੰਮ ਕਰ ਸਕਦਾ, ਦੂਜਾ ਕਿੱਥੋਂ ਕਰ ਲੂ ਉਹ। ਹੁਣ ਭੀਮ ਸੀ ਰੈਸਲਰ, ਉਹ ਮੱਲ ਅਖਾੜਿਆ ਕੁਸ਼ਤੀਆਂ ਤਲੜਦਾ ਰਹਿੰਦਾ ਸੀ, ਹੁਣ ਥਾਪੜਾ ਵੇਖਦਿਆਂ ਭੀਮ ਨੂੰ ਦਿੱਤਾ ਜਾਂਦਾ। ਅਰਜਨ ਤੇ ਪਹਿਲੇ ਡਰ ਗਿਆ, ਕਹਿੰਦਾ ਕ੍ਰਿਸ਼ਨ ਜੀ ਮੈਂ ਅਜੇ ਜ਼ਿੰਦਗੀ ਜਿਉਣੀ ਚਾਹੁੰਦਾ ਜੀ, ਮੈਂ ਤੇ ਰਾਜ ਭਾਗ ਵੀ ਕਰਨਾ, ਭੀਮ ਦਾ ਕੀ ਰਾਸ਼ਨ ਖਾ ਕੇ ਸੁੱਤਾ ਰਹਿੰਦਾ, ਇਹਨੂੰ ਕਰੋ ਅੱਗੇ। ਤੇ ਭੀਮ ਕਹਿੰਦਾ ਕ੍ਰਿਸ਼ਨ ਜੀ ਨੂੰ ਕਹੋ ਜੀ ਸਾਡੇ ਨਾਲ ਆਏ ਨੇ, ਹੁਣ ਤਿੰਨੇ ਆਪ ਚ ਸਲਾਹ ਕਰਦੇ, ਆਖਿਰਕਾਰ ਇਹਨਾਂ ਨੇ ਭੀਮ ਨੂੰ ਹਵਾ ਚੜਾਈ, ਤੇਰੇ ਵਰਗਾ ਜੋਗਾ ਇੱਕ ਮਿੰਟ ਲੱਗਣਾ ਇੱਕ ਸੁਣ ਬਾਹਰ ਸਿਰ ਚ ਮਾਰ ਦੇਣਾ। ਜਦੋਂ ਦੀ ਤਾਰੀਫ ਕੀਤੀ ਉਹ ਤਿਆਰ ਹੋ ਗਿਆ, ਕਹਿੰਦਾ ਲੈ ਫਿਰ ਭਗਵਾਨ ਜੀ ਆਪਾਂ ਹੁਣ ਡੋਲਿਆਂ ਤੇ ਬਹੁਤੇ ਬੰਨ ਲਏ, ਵੇਖਿਓ ਹੁਣ ਕਿਸਾਨ ਕੀ ਹਾਲ ਬਣਦਾ, ਜਰਾ ਸੰਘ ਤੇ ਮੇਰੀਆਂ ਮਿੰਨਤਾਂ ਕਰੂ ਛੱਡਦੇ। ਜਰਾ ਸੰਘ ਕਹਿੰਦਾ ਪੁੱਤ ਛੇਤੀ ਆ ਜਾ, ਜਰਾ ਸਤਨਾਮ ਹੁਣ ਭੇਟ ਬਹੁਤ ਖਤਰਨਾਕ ਹੋਣਾ, ਸਮਾਂ ਵੀ ਪੂਰਾ ਹੋ ਚੁੱਕਿਆ ਹੈ, ਕੱਲ ਦੇ ਦੀਵਾਨਾਂ ਚ ਵੇਖਦਿਆਂ ਕਿਹਦਾ ਅੰਤ ਹੁੰਦਾ ਕੀ ਹੁੰਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੰਗਤਾਂ ਨੂੰ ਇਹ ਕਥਾ ਸੁਣਾ ਰਹੇ ਨੇ ਕਿ ਉਹ ਕਥਾ ਜਿਹੜੀ ਸੱਚੀ ਹੈ, ਤੁਹਾਨੂੰ ਇਹ ਕਥਾ ਮਹਾਭਾਰਤ ਵਾਲਿਆਂ ਨੇ ਵੀ ਨਹੀਂ ਸੁਣਾਉਣੀ, ਉੱਥੇ ਕਿਉਂ ਹੀ ਸੁਣਾਇਆ ਜਾਣਾ ਹੈ, ਪਾਰਵਤੀ ਨੇ ਆਹ ਕਰਤਾ।
ਜਾਂ ਫਲਾਣੇ ਨੇ ਆਹ ਆਖਿਆ, ਦਰੁਪਦੀ ਨੇ ਇਹ ਕਹਿ ਦਿੱਤਾ, ਉਹ ਤੋਂ ਬਾਅਦ ਇਹ ਗੱਲ ਇੱਥੇ ਗਈ, ਉਹ ਲੜਿਆ। ਜਰਾ ਸੰਘ ਨੇ ਕਥਾ ਜੇ ਸੁਣਾਈ ਤੇ ਸ਼ਮੇਸ਼ ਪਿਤਾ ਨੇ ਸੁਣਾਈ, ਹੋਰ ਨੀ ਕਿਸੇ ਨੇ ਸੁਣਾਈ। ਹਾਰ ਪੂਰਾ ਤੇ ਪਰਦਾ ਹਰ ਬੰਦਾ ਹੀ ਰੱਖਦਾ ਹੁੰਦਾ, ਆਪਣੀ ਬੇਇੱਜ਼ਤੀ ਆਪਣੀ ਹਾਰ ਕੋਈ ਥੋੜਾ ਦੱਸਦਾ, ਦੂਜਾ ਦੱਸਦਾ ਹੁੰਦਾ। ਪਰ ਜੋ ਕਥਾ ਤੁਸੀਂ ਸੁਣ ਰਹੇ ਹੋ ਇਹ ਬੜੀ ਆਨੰਦਮਈ ਹੈ, ਪਟਨੇ ਦੀ ਧਰਤੀ ਐਡੀ ਮਹਾਨ ਹੈ, ਜੋ ਦੀਆਂ ਦੀ ਧਰਤੀ ਐਵੇਂ ਨਾ ਕਹਿ ਜਾ ਗੁਰੂ ਪਟਨਾ ਬਿਹਾਰ ਚ, ਉਹ ਸਾਡਾ ਪੰਜਵਾਂ ਤਖਤ ਹੈ, ਸਾਨੂੰ ਮਾਣ ਹੈ ਉਸ ਧਰਤੀ ਤੇ, ਇਸ ਧਰਤੀ ਤੇ ਲੱਖਾਂ ਯੋਧੇ ਪੈਦਾ ਹੋਏ। ਸਮਾਪਤ। ਵਾਹਿਗੁਰੂ ਵਾਹਿ ਗੁਰੂ, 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 ਵਾਹਿਗੁਰੂ ਵਾਹਿ ਗੁਰੂ।